अगर तू मुझे नवाजे तेरा कर्म है वरना तेरी रहमतों का बदला मेरी बंदगी नहीं। काशी जी भी देखने वाले सारे व्यूअर्स में मेरे बलबीर को रंधावा बोलो सत श्री अकाल सलाम नमस्ते अंजय गुरुदेव। दोस्तों लैके हाजिर है तुहाडे लिए हैल्थ टॉक शो। हैल्थ टॉक शो विच असीं गलबात करदे आ साडी फिजिकल हैल्थ मैंटल हैल्थ इनवायरमेंटल हैल्थ दे नाल नाल स्पिरिचुअल हैल्थ दे बारे। सो इस शो विच असीं शामिल करदे आ स्पैशल गैसट ते ओह तुहानूं जानकारी दिंदे इक स्पैशल टॉपिक रिलेटिड टू हैल्थ वैल्थ एंड यू कैन से हैप्पीनैस इज वैल। सो साडी हैप्पीनैस साडी ब्यूटी दे नाल जुड़ी हुई है एंड ब्यूटी इज़ साडे न्यूट्रिशन दे नाल जुड़ी हुई है। जो असीं खाने ओहदा रिफलैक्शन जिहड़ा है साडे फेस ते साडी त्वचा ते साडे शरीर ते साडी बाहरली जिहड़ी हैगी है स्किन ओहदे ते नज़र आउंदा हैगा। सो इहदे इनफॉर्मेशन जिहड़े हैगे साडे ऑलवेज वेरी स्पैशल गैसट जिहड़े हुंदे है निक्की जी ओह आके सानूं इनफॉर्मेशन दिंदे आ ब्यूटी एंड हैल्थ टिप्स के बारे। सो अज जी सारी इनफोमेसन हैगी है रिलेटिड टू न्यूट्रिशन एंड ब्यूटी। सो न्यूट्रिशन का जरा कनैक्शन है ब्यूटी के नाल बहुत ज़्यादा है एज वी ओल नो जो असी खाने वो साढ़े तो नज़र आता है। सो इस करके असी सोचा अज का जोड़ा सा टॉपिक है न्यूट्रिशन पर रखते हैं ताकि सूँ अंदरों की जी है जी ताजगी चाहती हैगी जी चीज़ा चाहिए है वो असी फुलफिल करिए ताकि जी सा बारली चीज़ है वह उन्होंने रिफलैक्ट हो। बिकॉज जिन्ना असी मर्जी मेकअप लगा लिए जो मर्जी लगा लिए जेकर साड़ी अंदर की आत्मा है अंदर की हैप्पीनैस नहीं हैगी है अंदरों की असी तंदुरुस्त नहीं है समथिंग इज़ हैपनिंग इन साइड भावें स्ट्रैस होए या अदर थिंग्स रिलेटिड टू दैट होए वह इफेक्ट साढ़े चेहरे पर नज़र आता साड़ी बॉडी पर नज़र आता है। सो मेकअप इज़ एडवांटेज पर अंदरों की जी न्यूट्रिशन सानू चाहिए होंगी है वो साड़ी ब्यूटी लिए किन्नी जरूरी है वो ते रोशनी पाने साडा साथ देंगे निक्की जी। निक्की नू वेलकम कर दिया सी काशी टीवी ते थैंक यू सो मच निक्की कमिंग टू काशी टीवी अगेन। थैंक यू सत श्री अकाल सारयां नू एक बार फिर आप आए अज लैके प्रोग्राम। सो क्वेश्चन इधर हो गए तो आंसर इधर हो गए। एज निक्की रीसेंटली इंडिया तो होके आई है शी इज़ वेरी फ्रैश वेरी ग्लोइंग एज यू सी ऑन हर फेस एंड जी अंदर की ब्यूटी है वो तो इन्हों की जागृत हुई हुई है। असं थोड़े जे टायर्ड है वी बीन वर्किंग हार्ड बट आई शुड बी टायर्ड बिकॉज़ वी बीन फ्लाइंग यू नो सो दैट्स नो एक्सक्यूज। नहीं वो कहते हॉलीडे तो बाद एक होर हॉलीडेज चाहिए होंगे चाहिए 100%। यस सो निक्की आप जो न्यूट्रिशन एंड ब्यूटी की गल करते हैं काफ़ी अरसे तो इस लाइन के काफ़ी साढ़े नाल शो तुम शेयर किए एंड वी टॉक अबाउट प्रोडक्ट्स एंड ऑल दोज थिंग्स बट न्यूट्रिशन जी वी नैवर टॉक अबाउट दैट कि न्यूट्रिशन जरा कि इंपोर्टेंट है फॉर ब्यूटी। सो थोड़ा जहा दसोगे भी न्यूट्रिशन हों की है फर्स्टली दैट की आप इनटेक करते हैं गुड्स एंड बैड्स 95% ਤੁਹਾਡੀ ਜਿਹੜੀ ਫੇਸ ਦੀ ਗਲੋਇੰਗ ਆ ਉਹ ਤੁਹਾਡੇ ਇਮਿਊਨ ਸਿਸਟਮ 'ਤੇ ਹੀ ਡਿਪੈਂਡ ਕਰਦੀ। ਜੇ ਤੁਹਾਡਾ ਇਮਿਊਨ ਸਿਸਟਮ ਸਟਰੋਂਗ ਨਹੀਂ ਹੈਗਾ ਨਾ ਇਹ ਰਿਫਲੈਕਟਸ ਔਨ ਯੋਰ ਫੇਸ ਇਸ ਆਲ ਇਨਰ ਉਹਦੇ ਕੋਲ ਇਨਰ ਫੁੱਲ ਕਰਕੇ ਹੀ ਫੇਸ ਜੇ ਆਪਾਂ ਇਨਰ ਸਾਰਾ ਕੁਝ ਕੰਪਲੀਟ ਹੈ ਆਪਣੇ ਸਾਰੇ ਜਿੰਕਸ ਪ੍ਰੋਟੀਨਸ ਲਾਈਕ ਯੂ ਨੋ ਦ ਫੈਟੀ ਐਸਿਡਸ ਦੇ ਆਰ ਫੁੱਲ ਇਟ ਸ਼ੋਜ਼ ਔਨ ਅ ਫੇਸ। ਸੋ ਆਪਣਾ ਜਿਹੜਾ ਇਮਿਊਨ ਸਿਸਟਮ ਉਹਨੂੰ ਸਟਰੋਂਗ ਕਰਨਾ ਬਹੁਤ ਇੰਪੋਰਟੈਂਟ ਆ ਟੂ ਮੇਕ ਯੋਰ ਸਕਿਨ ਲੁੱਕ ਹੈਲਥੀਅਰ। ਆਪਾਂ ਹੋਰ ਡਿਸਕਸ ਕਰਦੇ ਉਹਦੇ ਵਿੱਚ ਕੀ ਕੀ ਆਊਗਾ ਅਤੇ ਕੀ ਆਪਾਂ ਖਾ ਸਕਦੇ ਕੀ ਨਹੀਂ ਅਤੇ ਕੀ ਲਗਾ ਸਕਦੇ ਅਤੇ ਕੀ ਨਹੀਂ। ਸੋ ਉਹ ਤਾਂ ਆਪਾਂ ਡਿਸਕਸ ਕਰਨਾ ਹੈ ਕਿ ਬਟ ਜਦੋਂ ਨਿਊਟ੍ਰੀਸ਼ਨ ਦੀ ਅਸੀਂ ਗੱਲ ਕਰਦੇ ਹਾਂ ਹੈ ਨਾ ਨਿਊਟ੍ਰੀਸ਼ਨ ਫਸਟ ਸਟੈਪ ਜਦੋਂ ਕਿਸੇ ਨੂੰ ਲੱਗਦਾ ਵੀ ਮੇਰੇ 'ਚ ਕੁਛ ਲੱਗਦਾ ਕਮੀ ਜੀ ਹੈਗੀ ਆ ਹੈ ਨਾ ਕਿ ਇਹਦੇ ਸਾਈਨ ਸਾਨੂੰ ਕਈ ਵਾਰੀ ਆਉਣੇ ਚਾਲੂ ਹੋ ਜਾਂਦੇ ਆ ਟਾਇਰਡਨੈਸ ਥੋੜ੍ਹੀ ਜਿਹੀ ਫੀਲ ਹੋਣੀ ਲੈਕ ਆਫ ਸਲੀਪ ਹੋ ਜਾਂਦਾ ਭੁੱਖ ਜ਼ਿਆਦਾ ਲੱਗਦੀ ਆ ਜਾਂ ਘੱਟ ਲੱਗਦੀ ਆ ਬਹੁਤੀ ਟਾਇਰਡ ਰਹਿੰਦੇ ਹਾਂ ਗੁੱਸਾ ਬਹੁਤ ਆਉਂਦਾ ਆਪਾਂ ਨੂੰ ਐਂਡ ਇਹਦੇ ਵਿੱਚ ਇੱਕ ਗੱਲ ਹੋਰ ਆਉਂਦੀ ਆਪਾਂ ਆਪਣੇ ਆਪ ਨੂੰ ਪਿਆਰ ਨਹੀਂ ਕਰਦੇ ਆਪਾਂ ਕਿਤੇ ਨਾ ਕਿਤੇ ਆਪਣੇ 'ਚ ਖਾਮੀਆਂ ਵੀ ਲੱਭਦੇ ਰਹਿੰਦੇ ਹਾਂ। ਫਸਟ ਆਫ ਆਲ ਜਿਹੜਾ ਸੈਲਫ ਲਵ ਆ ਨਾ ਉਹਦੇ ਨਾਲ ਵੀ ਕਾਫੀ ਇਮਿਊਨ ਸਿਸਟਮ ਤੁਹਾਡਾ ਸਟਰੋਂਗ ਹੁੰਦਾ ਨਾ ਕਿ ਕੁਛ ਖਾਣ ਪੀਣ ਨਾਲ। ਅੱਗੇ ਮੈਂ ਕਹਿੰਦੀ ਹੁੰਦੀ ਘਰ ਦੇ ਵਿੱਚ ਵੀ ਬਹੁਤ ਰੈਮਡੀਜ਼ ਹੁੰਦੀਆਂ ਸੈਲਫ ਲਵ ਬਹੁਤ ਇੰਪੋਰਟੈਂਟ ਆ। ਸੋ ਓਲਵੇਜ਼ ਯੂ ਹੈਵ ਟੂ ਫੀਲ ਲਾਈਕ ਯੂ ਆਰ ਦ ਬੈਸਟ ਫਿਰ ਹੀ ਤੁਸੀਂ ਕਿਹੜਾ ਕੋਈ ਖਾਣਾ ਪੀਣਾ ਆ ਜਾਂ ਕੋਈ ਪ੍ਰੋਟੀਨ ਲੈਂਦੇ ਆ ਜਾਂ ਕੋਈ ਵਿਟਾਮਿਨਸ ਲੈਂਦੇ ਆ ਉਹ ਤੁਹਾਡੀ ਬੋਡੀ ਨੂੰ ਲੱਗਦਾ ਹੀ ਤਾਂ ਹੀ ਹੈ ਅਤੇ ਆਪਣੀ ਬੋਡੀ ਉਹਨੂੰ ਅਬਜ਼ੋਰਬ ਕਰੂਗੀ। ਸੋ ਤੁਹਾਡਾ ਕਹਿਣਾ ਮਤਲਬ ਹੈ ਨਿਊਟ੍ਰੀਸ਼ਨ ਤੋਂ ਪਹਿਲਾਂ ਜਿਹੜੀ ਤੁਹਾਡੀ ਮੈਂਟਲ ਹੈਲਥ ਹੈ ਉਹ ਵੀ ਬਹੁਤ ਜ਼ਰੂਰੀ ਹੈਗੀ ਹੈ। ਸੋ ਨਿਊਟ੍ਰੀਸ਼ਨ ਤਾਂ ਹੈਗਾ ਹੀ ਹੈਗਾ ਕਿ ਬਟ ਵੀਟ ਬਟ ਉਸ ਤੋਂ ਪਹਿਲਾਂ ਸਾਨੂੰ ਇਹ ਅਨੁਭਵ ਹੋਏ ਵੀ ਹਾਂ ਮੈਨੂੰ ਨਿਊਟ੍ਰੀਸ਼ਨ ਦੀ ਲੋੜ ਹੈਗੀ। ਕੌਨਫੀਡੈਂਸ ਹੋਣਾ ਪੈਣਾ ਹੁਣ ਆਪਾਂ ਪਾਣੀ ਦਾ ਹੀ ਚੱਲ ਆਪਾਂ ਨੂੰ ਪਾਣੀ ਪੀ ਲਿਆ ਕਹਿਣਾ ਮੈਨੇ ਇਹਨਾਂ ਤੋਂ ਹਟਣੀ ਨਹੀਂ ਉਹ ਹਟਣੀ ਨਹੀਂ ਬਿਕੋਜ਼ ਆਪਾਂ ਬਲੀਵ ਹੀ ਨਹੀਂ ਕਰਦੇ ਜਿੰਨਾ ਮਰਜ਼ੀ ਪੀ ਜਾਈਏ ਠੀਕ ਹੈ ਨਾ। ਇੱਕ ਆਪਾਂ ਜਿਹੜਾ ਨੈਚੁਰਲ ਫਲੋ ਆ ਬਹੁਤ ਇੰਪੋਰਟੈਂਟ ਆ ਲਾਈਫ ਦੇ ਵਿੱਚ ਆਪਾਂ ਕੁਇਕ ਫਿਕਸ ਬਹੁਤ ਚੀਜ਼ਾਂ ਮੰਗਦੇ ਹਾਂ ਸੁੱਤੇ ਪਏ ਦਬ ਦਬ ਨੀਂਦ ਆ ਗਈ ਚਲੋ ਜੀ ਡਾਕਟਰ ਨੇ ਕਿਹਾ ਜ਼ਿਆਦਾ ਸੋਣਾ ਆ ਜਾਂ ਅਰਲੀ ਬੈੱਡ ਵਿੱਚ ਜਾਣਾ ਆਪਾਂ ਸੋਚਦੇ ਹਾਂ ਅੱਜ ਮੈਂ ਅਰਲੀ ਬੈੱਡ ਜਾਣਾ ਮੈਂ ਆਪਣਾ ਟਾਈਮ ਸੈੱਟ ਚੇਂਜ ਕਰਨਾ ਮੈਂ ਸਵੇਰੇ ਅਰਲੀ ਉੱਠਣਾ
ਆਪਾਂ 2 ਘੰਟੇ ਅਰਲੀ ਚੱਲ ਬੈਠ ਚਲੇ ਵੀ ਜਾਂਦੇ ਆ, ਆਪਾਂ ਨੀਂਦ ਨਹੀਂ ਆਉਂਦੀ, ਫਿਰ ਆਪਾਂ ਫਰਸਟ੍ਰੇਟਡ ਜਿਹਾ ਹੋ ਜਾਂਦੇ ਆ। ਡੂ ਨੋਟ ਗੈਟ ਫਰਸਟ੍ਰੇਟਡ, ਮੇ ਬੀ ਫਸਟ ਡੇ ਨੀਂਦ ਨਹੀਂ ਆਊਗੀ, ਦੂਜੇ ਦਿਨ ਆਊਗੀ, ਤੀਜੇ ਦਿਨ ਅੱਗੇ ਵੀ ਕਹਿੰਦੀ ਹੁੰਦੀ ਹੌਲੀ ਹੌਲੀ, ਇਟ ਵਿਲ ਹੈਪਨ, ਇਟ ਵਿਲ ਹੈਪਨ ਸਟੈਪ ਬਾਈ ਸਟੈਪ, ਸਟੈਪ ਬਾਈ ਸਟੈਪ। ਆਪਾਂ ਕਹਿੰਦੇ ਵੀ ਮੈਨੂੰ ਤਾਂ ਨੀਂਦ ਨਹੀਂ ਆਉਂਦੀ, ਚਲੋ ਮੈਂ ਦੁਬਾਰਾ ਫਿਰ ਫੋਨ 'ਤੇ ਹੀ ਚਲੇ ਜਾਣਾ, ਉਹ ਮੈਂ ਚੱਲ ਕਿਚਨ 'ਚ ਜਾ ਕੇ ਚਾਹ ਦਾ ਕੱਪ ਬਣਾ ਲਿਆਉਣਾ, ਨੀਂਦ ਆਉਂਦੀ ਨਹੀਂ ਹੈਗੀ, ਹੋਰ ਕੈਫੀਨ ਲੈ ਲੈਣਾ, ਹੋਰ ਨਹੀਂ ਹੋਣਾ। ਸੋ ਆਪਾਂ ਆਪਣੇ ਆਪ 'ਤੇ ਟਰੱਸਟ ਹੀ ਨਹੀਂ ਹੈਗਾ ਆਪਾਂ ਨੂੰ, ਕਿ ਆਪਾਂ ਨੂੰ ਯਕੀਨ ਨਹੀਂ ਹੈ, ਬੰਦਾ ਸੋਚਦਾ ਨਹੀਂ ਮੈਨੂੰ ਤਾਂ ਨੀਂਦ ਆਉਣੀ ਹੀ ਨਹੀਂ ਹੈਗੀ। ਸੋ ਇਟ ਜਸਟ ਲਾਈਕ ਟਰੱਸਟਿੰਗ ਯੋਰ ਸੈਲਫ ਇਜ਼ ਵੈਰੀ ਇੰਪੋਰਟੈਂਟ। ਸੋ ਉਹ ਵੀ ਪਾਰਟ ਆਫ ਸੈਲਫ ਲਵ ਆ ਗਿਆ, ਸੈਲਫ ਲਵ ਹੀ ਆ ਗਿਆ ਪਾਰਟ ਆਫ ਸਲੀਪ ਇਜ਼ ਵੈਰੀ ਇੰਪੋਰਟੈਂਟ, ਗੁੱਡ ਥਿੰਕਿੰਗ ਬਹੁਤ ਇੰਪੋਰਟੈਂਟ ਆ, ਕਹਿੰਦੇ ਹੁੰਦੇ ਆ ਚੰਗਾ ਸੋਚੋ ਚੰਗਾ ਕਰੋ, ਜੇ ਤੁਹਾਨੂੰ ਕੋਈ ਨਹੀਂ ਚੰਗਾ ਲੱਗਦਾ ਮੈਂ ਅੱਗੇ ਵੀ ਕਹਿੰਦੀ ਨਹੀਂ ਪਰੇ ਹੋ ਜਾਓ। ਅਤੇ ਜਿਹੜੇ ਨਿਊਟ੍ਰੀਸ਼ਨ ਆ ਤਾਂ ਹੀ ਲੱਗੂਗੇ ਬੋਡੀ ਨੂੰ, ਜੇ ਆਪਾਂ ਬੋਡੀ ਨੂੰ ਰੈਡੀ ਕਰਾਂਗੇ ਉਹਨਾਂ ਨੂੰ ਇਨਟੇਕ ਕਰਨ ਲਈ। ਸੋ ਸੈਲਫ ਲਵ ਲਈ ਬਾਰੇ ਅਸੀਂ ਥੋੜ੍ਹੀ ਜਿਹੀ ਗੱਲ ਤੁਹਾਡੇ ਨਾਲ ਹੋਰ ਕਰਦੇ ਹਾਂ, ਬਿਕੋਜ਼ ਯੂ ਆਲਵੇਜ਼ ਜਦੋਂ ਵੀ ਤੁਸੀਂ ਆਉਂਦੇ ਹੋ ਵੀ ਕਹਿੰਦੇ ਸੈਲਫ ਲਵ, ਜਿਹੜਾ ਆਪਣੇ ਆਪ ਨਾਲ ਪਿਆਰ ਕਰਨਾ ਜਿਹੜਾ ਬਹੁਤ ਜ਼ਰੂਰੀ ਹੈਗਾ, ਉਹ ਆਈ ਥਿੰਕ ਇੱਕ ਯੂ ਨੋ ਦੇਣ ਹੁੰਦੀ ਹੈ ਪਰਮਾਤਮਾ ਦੀ। ਜਦੋਂ ਅਸੀਂ ਸਾਡਾ ਚਾਈਲਡਹੁੱਡ ਜਿੱਦਾਂ ਕਹਿ ਲਓ ਵੀ ਇੱਦਾਂ ਦਾ ਗੁਜ਼ਰਿਆ ਜਦੋਂ ਸਾਨੂੰ ਲੋਕ ਯੂ ਨੋ ਜਦੋਂ ਨਾ ਕੁਛ ਕਹਿੰਦੇ ਰਹਿੰਦੇ ਆ, ਹਨਾ, ਜਦੋਂ ਸਾਡਾ ਟਰੱਸਟ ਲੂਜ਼ ਹੋ ਜਾਂਦਾ। ਇਹ ਵੀ ਹੈ ਜਦੋਂ ਆਪਾਂ ਬੱਚੇ ਹੁੰਦੇ ਆਪਾਂ ਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੁੰਦੀ, ਆਪਾਂ ਬੋਦਰ ਨਹੀਂ ਕਰਦੇ ਕਿ ਮੰਮ ਨੇ ਸਾਰਾ ਕੰਮ ਕਰਨਾ। ਜਦੋਂ ਆਪਾਂ ਇੱਕ ਸਟੇਜ 'ਤੇ ਆ ਜਾਂਦੇ ਹਾਂ, ਇੱਕ ਆਪਾਂ ਵਰਕਿੰਗ ਵੂਮਨ ਬਣ ਜਾਂਦੇ ਜਾਂ ਵਰਕਿੰਗ ਮੈਨ ਬਣ ਜਾਂਦੇ ਹਾਂ, ਆਪਾਂ ਇੰਨੇ ਕੁ ਗਰੀਡੀ ਹੋ ਜਾਂਦੇ ਹਾਂ, ਜਿਹੜੇ ਮੇਰੇ ਵਰਗੇ ਆ ਕੰਮ ਤੇਜ਼ ਕਰਨ ਵਾਲੇ, ਆਹ ਵੀ ਕਰ ਲਵਾਂ ਆਹ ਵੀ ਕਰ ਲਵਾਂ, ਦੈਨ ਯੂ ਹੈਵ ਟੂ ਸਮ ਟਾਈਮ ਕਲੋਜ਼ ਯੂਰ ਆਈਜ਼ ਟੂ ਫਿਊ ਆਪਣੇ ਜਿਹੜੇ ਤੁਹਾਡੇ ਕੋਈ ਵੀ ਕੰਮ ਕਰਨ ਵਾਲੇ ਰਹਿ ਗਏ ਆ, ਲਿਸਟ ਤੋਂ ਉਹਨਾਂ ਨੂੰ ਹਟਾ ਦਿਓ। ਰੈਸਟ ਇਜ਼ ਇੰਪੋਰਟੈਂਟ। ਯੈਸ, ਦੈਟਸ ਵਾਟ ਵੀ ਇਗਨੋਰ ਆਵਰਸੈਲਫ, ਵੀ ਇਗਨੋਰ ਆਵਰਸੈਲਫ, ਦੈਟਸ ਵੈਰੀ ਇੰਪੋਰਟੈਂਟ। ਮੈਂ ਵੀ ਕਰਦੀ, ਮੈਂ ਵੀ ਇਗਨੋਰ ਕਰ ਲੈਂਦਾ ਨਾ, ਫੀਲ ਆਈ ਕੈਨ ਫੀਲ ਇਟ, ਯੂ ਕੈਨ ਫੀਲ ਇਟ ਟੂ, ਸਾਰਿਆਂ ਨੂੰ ਪਤਾ ਹੁੰਦਾ ਕਿ ਮੈਂ ਐਕਸਟਰਾ ਕਰ ਲਿਆ ਆ। ਆਪਾਂ 2 ਘੰਟੇ ਐਕਸਟਰਾ ਸ਼ਿਫਟ ਹੀ ਲਾ ਲਈ ਕੰਮ 'ਤੇ, ਫੋਰ ਐਗਜ਼ਾਮਪਲ ਫੈਕਟਰੀ ਵਰਕ ਰੱਖ, ਘਰ ਜਾ ਕੇ ਆਪਾਂ ਚਲੋ ਦੇਖਿਆ ਵੀ ਆਹ ਵੀ ਕਰ ਲਵਾਂ ਉਹ ਵੀ ਕਰ ਲਵਾਂ, ਜਿਹੜੀ ਚੀਜ਼ ਇੰਪੋਰਟੈਂਟ ਆ ਉਹ ਕਰ ਲਓ, ਲੀਵ ਦ ਰੈਸਟ ਦ ਨੈਕਸਟ ਡੇ। ਬੋਡੀ ਇਜ਼ ਵੈਰੀ ਇੰਪੋਰਟੈਂਟ, ਇਹ ਇੱਕ ਹੀ ਪੀਸ ਆ, ਮੈਂ ਅੱਗੇ ਵੀ ਕਹਿੰਦੀ ਹੁੰਦੀ ਹਾਂ ਮੁੜ ਕੇ ਨਹੀਂ ਮਿਲਣਾ ਹੈਗਾ, ਸੋ ਕੀਪ ਇਟ ਇਨ ਗੁੱਡ ਕੰਡੀਸ਼ਨ। ਔਰਗਨ ਵੀ ਆਪਣਾ ਇੱਕ ਇੱਕ ਪੀਸ ਹੀ ਆ, ਸੋ ਇਟਸ ਨੋਟ ਗੋਨਾ ਗੈਟ ਫੈਟ। ਐਬਸੋਲੂਟਲੀ। ਸੋ ਨਿੱਕੀ ਨਿੱਕੀ ਜਿਹੜੀ ਗੱਲ ਕਹਿ ਰਹੀ ਹੈ, ਐਬਸੋਲੂਟਲੀ ਆਈ ਐਗਰੀ ਵਿਦ, ਕਿਉਂਕਿ ਕਈ ਵਾਰੀ ਅਸੀਂ ਸਾਡੇ ਨਾਲ ਵੀ ਬੀਤਿਆ ਹੁੰਦਾ ਵੀ ਸੀ ਆਵਰ ਫਰੈਂਡ ਡੂਇੰਗ ਦ ਸੇਮ ਥਿੰਗ ਇਜ਼ ਵੈਲ। ਸੋ ਅਸੀਂ ਕੰਮ ਕਰੀ ਜਾਂਦੇ ਹਾਂ ਐਂਡ ਦੈਨ ਸਾਡੀ ਬੋਡੀ ਸਾਨੂੰ ਜਵਾਬ ਦੇ ਜਾਂਦੀ ਹੈ, ਫਿਰ ਕਹਿੰਦੇ ਅਸੀਂ ਠੀਕ ਨਹੀਂ ਫੀਲ ਕਰਦੇ, ਜਾਂ ਅਸੀਂ ਕਹਿੰਦੇ ਸਾਨੂੰ ਥਕਾਵਟ ਹੋ ਗਈ ਆ, ਜਾਂ ਯੂ ਨੋ ਮੈਨੂੰ ਲੱਗਦਾ, ਬਟ ਅਸੀਂ ਭੁੱਲ ਜਾਂਦੇ ਹਾਂ ਕਿ ਰੀਸੈਂਟਲੀ ਜਿਹੜੇ ਅਸੀਂ ਕੰਮ ਕੀਤੇ ਆ 2 weeks ਬੈਕ, ਕਿੰਨਾ ਜ਼ਿਆਦਾ ਅਸੀਂ ਆਪਣਾ ਓਵਰਲੋਡ ਮੈਂਟਲੀ ਫਿਜ਼ੀਕਲੀ ਕੀਤਾ, ਉਹਦਾ ਜਿਹੜਾ ਅਪਲੋਡ ਹੈ ਇਟਸ ਕਮਿੰਗ ਆਫਟਰ। ਇੱਕ ਜੁਆਇੰਟ ਫੈਮਿਲੀ 'ਚ ਬਹੁਤ ਪ੍ਰੋਬਲਮ ਹੈ, ਆਪਾਂ ਦੂਜੇ ਨੂੰ ਪਲੀਜ਼ ਕਰਨਾ ਚਾਹੁੰਦੇ ਕਿ ਮੈਂ ਉਹਦਾ ਆਹ ਵੀ ਕੰਮ ਕਰ ਦੇਵਾਂ। ਸਾਰਿਆਂ ਨੂੰ ਇੰਡੀਪੈਂਡੈਂਟ ਬਣਾਉਣਾ ਬਹੁਤ ਇੰਪੋਰਟੈਂਟ ਹੈ ਹਾਊਸ ਵਿੱਚ, ਈਵਨ ਲਿਟਲ ਕਿਡਸ। ਸੋ ਸਾਰਿਆਂ ਦਾ ਕੰਮ ਡਿਵਾਈਡ ਕਰਕੇ, ਲਿਟਲ ਕਿਡਸ ਗਿਵ ਦਮ ਅ ਸਮਾਲ ਜੌਬਸ, ਕੋਈ 3-4 ਸਾਲ ਦਾ ਬੱਚਾ ਉਹਨੂੰ ਕਹਿ ਦਿਓ ਕਿ ਤੇਰੀ ਜੌਬ ਹੈ ਟੋਇਲਟ 'ਚ ਟਿਸ਼ੂ ਰੋਲ ਨਹੀਂ ਫਿਨਿਸ਼ ਹੋਣੇ ਚਾਹੀਦੇ, ਸਹੀ ਗਿਵ ਦਮ ਅ ਜੌਬ, ਰਿਸਪੋਨਸਿਬਿਲਿਟੀ ਰਿਸਪੋਨਸਿਬਿਲਿਟੀ ਨਿੱਕੀਆਂ ਨਿੱਕੀਆਂ ਬੱਚਿਆਂ ਨੂੰ ਵੀ ਦਿਓ। ਸੋ ਇਟਸ ਜਸਟ ਲਾਈਕ ਇਟਸ ਨੋ ਓਲ ਔਨ ਯੋਰ ਹੈਡ, ਸੋ ਇਟਸ ਵੈਰੀ ਇੰਪੋਰਟੈਂਟ। ਇੱਕ ਸਮਾਰਟ ਬੰਦਾ ਉਹੀ ਹੁੰਦਾ ਕਹਿੰਦਾ ਕਿ ਕਿੰਨੇ ਲੋਕ ਆ ਵੱਡੀਆਂ ਵੱਡੀਆਂ ਕੰਪਨੀਜ਼ ਰਨ ਕਰਦੇ, ਇੰਨੇ ਕੋਲੀਗਸ ਨੂੰ ਉਹ ਰਨ ਕਰਦੇ ਆ, ਚਲ ਮੇਰੀ ਕੰਪਨੀ ਤਾਂ ਛੋਟੀ ਆ, ਇੱਕ ਆਪਾਂ ਘਰ ਵਿੱਚ ਆਪਣੇ ਆਪਣੇ ਫੈਮਿਲੀ ਮੈਂਬਰਸ ਨੂੰ ਨਹੀਂ ਰਨ ਕਰ ਸਕਦੇ। Yeah, that's so true. So as a agar business tor te dekhiye bhi human business, is very brainy. Human ne ki kuch create karta, bijliyan, phones, iPhones, planes, ki aap ek family nahi manage kar sakde. That's so true. So starting with the manage your family, manage jehde ghar ch kisi ko bad habits ya, theek hai, ohnu bala bana khicho, but everything has to, kehnde ne jadon ek ਫਲ ਹੀ ਆਪਾਂ ਨੂੰ ਖਾਣ ਲੱਗਦੇ ਆ, ਆਪਾਂ ਜਿਹੜਾ ਉਹ 'ਚ ਗਲਿਆ ਪੀਸ ਆਪਾਂ ਨੂੰ ਕੱਟ ਕੇ ਬਾਹਰ ਸੁੱਟ ਕੇ ਫੇਰ ਹੀ ਖਾਂਦੇ ਹਾਂ। ਘਰ 'ਚ ਵੀ ਕਹਿੰਦੇ ਨੇ ਇੱਕ ਮੈਂਬਰ ਹੁੰਦਾ ਹੀ ਆ, ਮੈਂ ਤੈਨੂੰ ਉਹਨੂੰ ਪਰੇ ਰੱਖ ਦਿਉ, ਬਟ ਹੂਐਵਰ ਕੈਨ ਹੈਲਪ ਟ੍ਰਾਈ ਟੂ ਹੈਲਪ, ਸੋ ਵਰਕ ਟੁਗੈਦਰ। ਸੋ ਨਿਊਟ੍ਰੀਸ਼ਨ 'ਤੇ ਫਿਰ ਹੁਣ ਆ ਗਏ ਅਸੀਂ ਵੀ, ਸੈਲਫ ਲਵ ਤੋਂ ਬਾਅਦ ਜਿਹੜਾ ਹੈਗਾ ਸਾਨੂੰ ਆਪਣਾ ਅਹਿਸਾਸ ਹੁੰਦਾ ਵੀ ਹਾਂ ਹੁਣ ਸਾਡੇ ਸਰੀਰ 'ਚ ਕੋਈ ਕਮੀ ਲੱਗ ਰਹੀ ਹੈ ਜਾਂ ਇੱਦਾਂ ਹੈ ਸਾਡੀ ਜਿਹੜੀ ਹੈਲਥ ਹੈ, ਕਿਉਂਕਿ ਫਿਜ਼ੀਕਲੀ ਅਸੀਂ ਅਪੀਅਰੈਂਸ ਤੌਰ 'ਤੇ ਅਸੀਂ ਵੇਖਦੇ ਹਾਂ ਵੀ ਸਾਡਾ ਫੇਸ ਹੈ ਉਹ ਠੀਕ ਨਹੀਂ ਲੱਗ ਰਿਹਾ, ਜਾਂ ਸਰਟਨ ਥਿੰਗਸ ਆਰ ਚੇਂਜਿੰਗ, ਸੋ ਸਾਨੂੰ ਫਿਰ ਥੋੜ੍ਹਾ ਜਿਹਾ ਫੀਲ ਹੁੰਦਾ ਵੀ ਕੁਛ ਨਾ ਕੁਛ ਅੰਦਰ ਗੜਬੜ ਹੈਗੀ ਹੈ, ਜਿਹਦਾ ਰਿਫਲੈਕਸ਼ਨ ਸਾਡੀ ਬਿਊਟੀ 'ਤੇ ਹੋ ਰਿਹਾ, ਭਾਵੇਂ ਉਹ ਮੈਨ ਹੈ ਭਾਵੇਂ ਵੂਮੈਨ ਹੈ ਚਾਹੇ ਚਾਈਲਡ ਹੈ। ਸੋ ਉਹ ਸਾਈਨਸ ਜਿਹੜੇ ਹੁੰਦੇ ਆ ਉਹ ਕਈ ਸਾਈਨ ਹੋ ਸਕਦੇ ਆ ਜਿਹਦੇ ਵਿੱਚ ਤੁਸੀਂ ਟਾਇਰਡ ਹੋ ਸਕਦੇ ਹੋ, ਯੂ ਨੋ ਡਿਜ਼ੀ ਫੀਲ ਹੋਣਾ, ਜਾਂ ਸਰਟਨ ਵਿਟਾਮਿਨਸ ਦੀ ਲੈਕ ਹੋ ਸਕਦੀ ਹੈਗੀ ਹੈ। ਸੋ ਨਿਊਟ੍ਰੀਸ਼ਨ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਅੱਜ ਕੱਲ੍ਹ ਡ੍ਰਿਪਸ ਵਗੈਰਾ ਵੀ ਨਿੱਕੀ ਹੈਗੀ ਆ, ਵਿਟਾਮਿਨ ਸੀ ਦੇ ਡ੍ਰਿਪਸ ਨੇ, ਉਹ ਕਿੰਨੇ ਕਰਦੇ ਲੱਗਦੇ ਆ B12 ਦੇ, ਉਹ ਕੀ ਐਡਵਾਂਟੇਜ ਉਹਨਾਂ ਦਾ ਕੀ ਹੈ? ਉਹ ਜੇ ਤੁਹਾਨੂੰ ਬਿਲਕੁਲ ਹੀ ਤੁਸੀਂ ਆਪਣੇ ਜਿਹੜੇ ਫੂਡਸ ਆ ਜਾਂ ਤੁਹਾਡੇ ਨਿਊਟ੍ਰੀਸ਼ਨ ਤੋਂ ਨਹੀਂ ਕੁਛ ਪੂਰਾ ਹੋ ਰਿਹਾ, ਤੁਸੀਂ ਫਿਰ ਫੇਕ ਐਡ ਕਰਾ ਸਕਦੇ ਆ। ਆਲਵੇਜ਼ ਆਈ ਵੁੱਡ ਸੇ ਹੈਵ ਯੂਰ ਬਲੱਡ ਟੈਸਟ ਇਨ ਫਸਟ,
ਆਪਾਂ ਜਿਹੜੇ ਜਿਹੜੇ ਕੋਈ ਵੀ ਆਹ ਬੋਟੋਕਸ ਫਿਲਰਸ ਲੇਡੀਜ਼ ਜਾਂ ਕੁਛ ਵੀ ਕਰਦੇ ਆ ਘਰਾਂ 'ਚੋਂ, ਉਹਨਾਂ ਕੋਲ ਅਥੋਰਿਟੀਜ਼ ਹੁੰਦੀਆਂ ਆ, B12 ਇੰਜੈਕਸ਼ਨ ਦੇ ਸਕਦੇ ਆ, ਬੂਸਟਰਸ ਦੇ ਇੰਜੈਕਸ਼ਨ ਦੇ ਸਕਦੇ ਆ, ਡਿਪੈਂਡ ਕਰਦਾ ਤੁਸੀਂ ਕਿੰਨੀ ਕੁ, ਸਾਰਿਆਂ ਦੀ ਡਿਫਰੈਂਟ ਇਨਕਮ ਆ, ਸਾਰਿਆਂ ਦਾ ਆਪਣਾ ਇੱਕ ਬਜਟ ਹੁੰਦਾ ਕਿ ਮੈਂ ਇੰਨੇ ਪੈਸੇ ਬਿਊਟੀ 'ਤੇ ਸਪੈਂਡ ਕਰਨੇ ਆ, ਜਾਂ ਕਾਫੀ ਹੁਣ ਤਾਂ ਮਹਿੰਗਾਈ ਵੀ ਬਹੁਤ ਹੋ ਗਈ ਆ, ਤਾਂ ਤੁਸੀਂ ਆਪਣਾ ਆਪ ਵੀ ਪਿੱਕ ਕਰ ਸਕਦੇ, ਬੂਸਟਰਸ ਵੀ ਚੱਲੇ ਆ, ਐਟਲੀਸਟ 250 ਜਾਂ 300 pounds 3-4 ਮਹੀਨਿਆਂ 'ਚ ਤੁਸੀਂ ਅਫੋਰਡ ਕਰ ਸਕਦੇ ਆ, ਇਟ ਵਿਲ ਗਿਵ ਯੂ ਗੁੱਡ ਗਲੋ ਔਨ ਯੋਰ ਫੇਸ, ਸੋ ਇਟ ਇਜ਼ ਕੁਆਇਟ ਐਡਵਾਂਟੇਜ ਫੋਰ ਦ ਡ੍ਰਿਪ ਕੰਪੇਅਰ ਟੂ ਜਿਹੜੇ ਕਿ ਵਿਟਾਮਿਨ ਸੀ ਤੁਸੀਂ ਦੇਖੋ ਤਾਂ ਵੀ ਸੁਪਰ ਮਾਰਕੀਟ 'ਚ ਬਹੁਤ ਸਸਤੀ ਆ ਜਾਂਦੀ ਹੈ, ਐਂਡ ਦੈਨ ਯੂ ਕੈਨ ਹੈਵ ਅ ਰੈਗੂਲਰ ਇਨਟੇਕ ਵਿਟਾਮਿਨ ਸੀ ਦਾ, ਤੁਸੀਂ ਔਰੰਜਸ ਵਗੈਰਾ ਜਾਂ ਇੱਦਾਂ ਦੀ ਚੀਜ਼ਾਂ ਲੈ ਸਕਦੇ ਹੋ, ਕਾਫੀ ਸ਼ੂਗਰ ਬਹੁਤ ਹਾਈ ਹੁੰਦੀ ਆ, ਵਿਟਾਮਿਨ ਸੀ ਨਾ ਫਰੂਟਸ ਲੈ ਵੀ ਨਹੀਂ ਸਕਦੇ, ਸ਼ੂਗਰ ਹਾਈ ਹੋ ਜਾਂਦੀ ਆ, ਸੋ ਜਸਟ ਲਾਈਕ ਸਾਰਾ ਕੁਝ ਦੇਖਣਾ ਪੈਂਦਾ ਆ, ਹਰ ਇੱਕ ਨੂੰ ਡਿਫਰੈਂਟ ਟਾਈਪ ਆਫ ਵਿਟਾਮਿਨ ਸੀ ਜਾਂ ਜਿੰਕਸ ਹੋ ਗਿਆ ਜਾਂ B12 ਕੀ ਵੀ ਆ, ਹੈ ਨਾ, ਸਾਰਿਆਂ ਨੂੰ ਡਿਫਰੈਂਟ ਡਿਫਰੈਂਟ ਟਾਈਪ ਆਫ ਫੋਮ ਸੂਟ ਕਰਦਾ ਆ, ਡਿਪੈਂਡ ਕਰ ਤੁਹਾਡੀ ਹੈਲਥ 'ਤੇ ਕਿ ਉਹਦਾ ਇੰਪੈਕਟ ਹੋ ਰਿਹਾ, ਆਪਾਂ ਕਿੰਨਾ ਆਪਣਾ ਇਮਿਊਨ ਸਿਸਟਮ ਕਿੰਨਾ ਸਟਰੋਂਗ ਆ, ਸੋ ਇਹਦਾ ਮਤਲਬ ਹੈਗਾ ਕਿ ਜਿਹੜਾ ਵਿਟਾਮਿਨ ਸੀ ਉਹਦਾ ਕਾਊਂਟਰ ਲੈਂਦੇ ਹੈਗੇ ਆ, ਇਟਸ ਨੋਟ ਵੈਰੀ ਹੈਲਥੀ, ਅਗਰ ਉਹਨਾਂ ਦੀ ਆਲਰੇਡੀ ਸ਼ੂਗਰ ਅਗਰ ਵਧਾਉਂਦਾ ਹੈ ਜਾਂ ਸਰਟਨ ਐਲੀਮੈਂਟਸ ਜ਼ਿਆਦਾ ਹੋ ਜਾਂਦੇ ਆ ਉਹਦੇ ਨਾਲ, ਹਾਂਜੀ ਹਾਂਜੀ, ਸੋ ਉਹਦੇ ਵਿੱਚ ਡ੍ਰਿਪ ਜਿਹੜੀ ਹੈਗੀ ਆ ਫਿਰ ਵਧੀਆ ਰਹਿੰਦੀ ਆ, ਵਧੀਆ ਰਹਿੰਦੀ ਆ, ਉਹ ਛੇਤੀ ਕੁਇਕ ਐਕਸ਼ਨ ਹੋ ਜਾਂਦਾ, ਥੋੜ੍ਹਾ ਕੁਛ ਵੀ ਆਪਾਂ ਸਕਿਨ 'ਤੇ ਲਾਉਂਦੇ ਹਾਂ ਉਹਨੂੰ ਦੋ ਇੱਕ ਵੀਕਸ ਆਪਾਂ ਨੂੰ ਫਰਕ ਪੈਣਾ ਸ਼ੁਰੂ ਹੁੰਦਾ ਹੈ, ਕੋਈ ਐਕਨੀ ਦੀ ਕਰੀਮ ਵੀ ਲੈ ਲਓ ਜਾਂ ਕੁਛ, ਤੁਸੀਂ ਕਹਿੰਦੇ ਸੀ ਆਪਾਂ ਹਾਇਲ ਯੂ ਨੋ ਫੋਰ ਦਾ ਸਕਿਨ ਸੀਰਮਸ ਵਗੈਰਾ ਆਪਾਂ ਕਹਿੰਦੇ ਸੀ, ਹਾਂਜੀ ਹਾਂਜੀ ਆਪਾਂ ਗੱਲ ਕਰਦੇ ਸੀਗੇ, ਸੋ ਉਹਦੇ ਬਾਰੇ ਜਿਹੜੀ ਆਪਾਂ ਕੋਈ ਚੀਜ਼ ਸਕਿਨ 'ਤੇ ਲਗਾਉਂਦੇ ਹਾਂ ਇੱਕ ਵੀਕ ਬਾਅਦ ਉਹਦਾ ਫਰਕ ਪਤਾ ਲੱਗਦਾ, ਦੋ ਵੀਕਾਂ ਬਾਅਦ ਉਹਦਾ ਪੂਰਾ ਰਿਜ਼ਲਟ ਆਉਂਦਾ ਆ, ਕੁਛ ਵੀ ਜਿਹੜਾ ਲਿਕੁਇਡ ਫੋਮ ਆ ਆਪਾਂ ਇੰਜੈਕਟ ਕਰ ਰਹੇ ਹਾਂ ਆਪਣੀ ਵੇਨਸ ਵਿੱਚ, ਗਿਵ ਯੂ ਫੈਕਟ ਆਫ ਕੋਰਸ ਵਿਦ ਇਨ 20 or 48 hours, ਸੋ ਦੈਟਸ ਅ ਫਾਸਟ ਰਿਜ਼ਲਟ ਇਜ਼ ਵੈਲ, ਆਲਵੇਸ ਸੇ ਸਹਿਜ ਪੱਕੇ ਸੋ ਮਿੱਠਾ ਹੋਏ, ਸੋ ਆਪਣੇ ਹੈਲਥ ਦਾ ਦੇਖ ਕੇ ਵਧੀਆ ਖਾ, ਡੇਲੀ 'ਚ ਆਪਣੀ ਹੈਬਿਟ ਇੱਦਾਂ ਬਣਾ ਲਓ ਕਿ ਆਪਾਂ ਚੰਗਾ ਹੀ ਖਾਣਾ ਆ, ਚੰਗਾ ਹੀ ਪਹਿਨਣਾ, ਇਹ ਕੋਈ ਬਾਹਲੀ ਵੱਡੀ ਜੋਬ ਨਹੀਂ ਹੈਗੀ, ਸੋ ਨਿਊਟ੍ਰੀਸ਼ਨ ਤੌਰ 'ਤੇ ਤੁਸੀਂ ਕੀ ਐਡਵਾਈਸ ਦਿਓਗੇ ਨਿੱਕੀ ਵੀ ਜਿਹੜੇ ਸਾਡੇ ਵਿਊਅਰਸ ਨੇ ਉਹਨਾਂ ਨੂੰ ਆਪਣੀ ਨਿਊਟ੍ਰੀਸ਼ਨ ਜਿਹੜੀ ਐਜ਼ ਅ ਬਿਊਟੀ ਤੌਰ 'ਤੇ ਆਪਣੀ ਗਲੋ ਸਕਿਨ ਕਰਨੀ ਹੋਏ, ਹੇਅਰ ਵਗੈਰਾ ਕਰਨੇ, ਨੇਲਸ ਵਗੈਰਾ ਕਰਨੇ ਹੋਣ, ਵਧੀਆ ਹੈਲਥੀ ਕਰਨੇ ਹੋਣ, ਅਤੇ ਉਹ ਨਿਊਟ੍ਰੀਸ਼ਨ ਨੋਰਮਲ ਡਾਇਟਸ ਦੇ ਨਾਲੋਂ ਅਲੱਗ ਹੁੰਦਾ ਹੈਗਾ ਕਿ ਯੂ ਕੈਨ ਐਡ ਇਨ ਨੋਰਮਲ ਡਾਇਟਿੰਗ, ਹੁਣ ਓਇਲਸ ਹੀ ਲੈ ਲਓ, ਹੁਣ ਆਪਾਂ ਨੋਰਮਲ ਵੈਜ ਕੋਈ ਵੀ ਕੁਕਿੰਗ ਓਇਲ ਯੂਜ਼ ਕਰ ਰਹੇ ਹੈਵ ਆਵੋਕਾਡੋ ਓਇਲ ਫੋਰ ਕੁਕਿੰਗ ਇਜ਼ ਵੈਲ, ਸੋ ਆਵੋਕਾਡੋ ਹੋ ਗਿਆ, ਐਗਸ ਹੋ ਗਿਆ, ਹੁਣ ਡਿਪੈਂਡ ਕਰਦਾ ਕੋਈ ਵੈਜੀਟੇਰੀਅਨ ਆ ਜਾਂ ਨੋਨ ਵੈਜੀਟੇਰੀਅਨ ਆ, ਖਾਣੇ ਪੀਣੇ ਦਾ ਬਹੁਤ ਜ਼ਿਆਦਾ ਇਫੈਕਟ ਪੈਂਦਾ ਇਹਦੇ ਵਿੱਚ, ਸਪੈਸ਼ਲੀ ਜਿਹੜੇ ਹੁਣ ਆਪਾਂ ਏਸ਼ੀਅਨ ਪੰਜਾਬੀ ਫੈਮਿਲੀ 'ਚ ਤਾਂ ਵੈਜੀਟੇਰੀਅਨ ਫੂਡ ਕਿੰਨਾ ਘਰ 'ਚ ਬਣਦਾ ਆ, ਇਹ ਕਿੱਥੇ ਮੈਂ ਗੱਲ ਹੋਰ ਕਹੂੰਗੀ, ਆਪਾਂ ਓਵਰ ਕੁੱਕ ਕਰ ਲੈਂਦੇ ਫੂਡ ਨੂੰ, ਤੁੜਕਾ ਲਾ ਲਾ ਕੇ ਉਹਨੂੰ ਐਨ ਆਪਾਂ ਹੈ ਨਾ ਬਰਨ ਕਰ ਲਾਉਂਦਾ, ਸਮੈਲ ਨਾ ਆਏ ਫਿਰ ਪਤਾ ਕਿੱਦਾਂ ਲੱਗਿਆ ਵੀ ਏਸ਼ੀਅਨ ਫੂਡ ਬਣਿਆ, ਕੋਈ ਵੀ ਚੀਜ਼ ਆ ਉਹਨੂੰ ਓਵਰ ਕੁੱਕਡ ਕਰਨ ਨਾਲ ਉਹਦਾ ਕੋਈ ਵੀ ਉਹਦੇ ਵਿੱਚ ਕੋਈ ਵੀ ਪੌਸ਼ਟਿਕ ਤੱਤ ਆ ਉਹ ਫਿਨਿਸ਼ ਹੋ ਜਾਂਦਾ ਆ, ਆਵੋਕਾਡੋਜ਼ ਆ ਕੁਛ ਵੀ ਲੈ ਲਓ ਤੁਸੀਂ, ਬੈਲ ਪੈਪਰਸ ਹੋ ਗਿਆ, ਕਿਕੁੰਬਰਸ ਹੋ ਗਿਆ, ਐਨੀ ਗ੍ਰੀਨ ਕੋਈ ਵੀ ਗ੍ਰੀਨ ਸੈਲਡ ਮੱਗੇ ਵੀ ਕਹਿੰਦੀ ਆ, ਇਜ਼ ਵੇਲੀ ਗੁੱਡ ਫੋਰ ਯੂਰ ਡਾਇਜੈਸ਼ਨ ਵੀ ਗੁੱਡ ਆ, ਸਕਿਨ ਲਈ ਵੀ ਬਹੁਤ ਗੁੱਡ ਆ, ਇਟ ਜਸਟ ਗਿਵ ਯੂ ਨਾਈਸ, ਜਸਟ ਟ੍ਰਾਈ ਇਟ, ਸੋ ਸੈਲਡ ਸੈਲਡ ਬਹੁਤ ਇੰਪੋਰਟੈਂਟ ਹੈ, ਡੈਫੀਨੇਟਲੀ ਆਪਣੀ ਕਹਿੰਦੇ ਹੁੰਦੇ ਆ ਡਾਇਟ ਵਿੱਚ ਜ਼ਰੂਰ ਐਡ ਕਰੋ, ਹੁਣ ਆਪਣੇ ਅਗਰ NHS ਵੱਲ ਵੀ ਅਸੀਂ ਦੇਖੀਏ ਤੇ ਦੇ ਰੈਕਮੈਂਡ ਪਹਿਲੇ ਹੁੰਦਾ ਸੀ ਵੀ 5 ਯੂ ਨੋ ਫਰੂਟ ਐਂਡ ਵੈਜ ਇਨ ਅ ਡਾਇਟ, ਮੈਂ ਤਾਂ 7 ਹੋ ਗਿਆ ਯੂ ਨੋ ਮੋਰ, ਜਿੱਦਾਂ ਕਹਿ ਲਓ ਵੀ ਰੇਨਬੋ ਤਰੀਕੇ ਦੇ ਨਾਲ ਵੀ ਵਿਲ ਸੇ ਰੇਨਬੋ ਯਾ ਦੇ ਕੋਲ ਡਿਫਰੈਂਟ ਕਲਰ ਫਰੂਟ ਅਲੱਗ ਅਲੱਗ ਤਰੀਕੇ ਦੇ ਜਿਹੜੇ ਹੈਗੇ ਇਨ ਅ ਡਾਇਟ ਤੁਸੀਂ ਅਗਰ ਐਡ ਕਰ ਲਓ, ਹਾਂਜੀ ਜੇ ਤੁਸੀਂ ਨਾਨ ਵੈਜ ਆ ਫੇ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ, ਆਪਾਂ ਸੀ ਫੂਡਸ ਬਹੁਤ ਇੰਪੋਰਟੈਂਟ ਆ, ਮੈਂ ਤਾਂ ਸੀ ਫੂਡਸ ਬਹੁਤ ਖਾਂਦੀ ਆ, ਸੋ ਇਟਸ ਲਾਈਕ ਉਹਦੇ ਵਿੱਚ ਕਾਫੀ ਤੁਹਾਨੂੰ ਯੂ ਨੋ ਉਹ ਲੱਗੇਗਾ, ਯਾ ਸੋ ਡਿਪੈਂਡ ਕਰਦਾ ਵੀ ਵੈਜੀਟੇਰੀਅਨ ਥੋੜ੍ਹੀ ਟ੍ਰਬਲ ਆ ਹੀ ਜਾਂਦੀ ਆ, ਆਪਾਂ ਕਾਫੀ ਚੀਜ਼ਾਂ ਰੋਂਗ ਬਹੁਤ ਯੂਜ਼ ਕਰਦੇ ਹਾਂ, ਕੈਮੀਕਲਸ ਸਟੱਫ ਆਹ ਲੈ ਲੈਂਦੇ ਹਾਂ, ਆਪਾਂ ਕਿਤੇ ਬਿਊਟੀਸ਼ੀਅਨ ਦੇ ਗਏ ਉਹ ਰੈਕਮੈਂਡ ਕਰਦੇ, ਉਹਨਾਂ ਦਾ ਜੋਬ ਹੀ ਆ, ਮੈਂ ਸੈਲੂਨ ਦੀ ਓਨਰ ਹਾਂ, ਹਾਂਜੀ ਇੱਕ ਜੋਬ ਬਣ ਜਾਂਦੀ ਕਿ ਆਪਾਂ ਪ੍ਰੋਡਕਟ ਸੈਲ ਕਰਨਾ, ਠੀਕ ਹੈ ਨਾ, ਇੱਕ ਜਿਹੜਾ ਖਰੀਦਣ ਵਾਲਾ ਉਹਨੂੰ ਪਤਾ ਹੋਣਾ ਚਾਹੀਦਾ ਆ ਕਿ ਉਹਦਾ ਪ੍ਰੋਡਕਟ ਆ ਅਫਕੋਰਸ ਸਹੀ ਆ, ਕੋਈ ਸ਼ੈਲਫ 'ਤੇ ਰੱਖ ਨਹੀਂ ਸਕਦਾ ਕੋਈ ਵੀ ਅਨਲੀਗਲ ਪ੍ਰੋਡਕਟ ਸਪੈਸ਼ਲੀ ਇਨ ਦਿਸ ਕੰਟਰੀ, ਪਰ ਜਿਹੜਾ ਪ੍ਰੋਡਕਟ ਖਰੀਦਣ ਵਾਲਾ ਆ ਜੇ ਉਹਨੂੰ ਪਤਾ ਹੀ ਨਹੀਂ ਹੈਗਾ ਕਿ ਇਹਦੇ ਸਟੈਪਸ ਕੀ ਆ, ਹਾਊ ਵਿਲ ਦਿਸ ਵਰਕ, ਆਪਾਂ ਤਾਂ ਆਪਣੀ ਸਕਿਨ ਆਟੋਮੈਟਿਕਲੀ ਡੈਮੇਜ ਕਰ ਰਹੇ ਹਾਂ, ਯਾ ਕਹਿੰਦੇ ਰੋਂਗ ਚੀਜ਼, ਅ ਲਿਟਲ ਇਨਫੋਰਮੇਸ਼ਨ ਇਜ਼ ਮੋਰ ਡੈਂਜਰਸ ਦੈਨ ਯੂ ਨੋ, ਅਫਕੋਰਸ ਬੈਟਰ ਆ ਉੱਥੇ ਜਾ ਕੇ ਕਰਵਾ ਲਓ ਰਾਦਰ ਦੈਨ ਹੈਵ, ਜੇ ਤੁਹਾਨੂੰ ਤੁਹਾਡੀ ਕੋਈ ਬਿਊਟੀਸ਼ੀਅਨ ਕਹਿੰਦੀ ਉਹ 6 weeks ਫੇਸ਼ੀਅਲ ਕਰਾਓ ਜਾਂ ਮਹੀਨੇ ਬਾਅਦ ਕਰਾਓ, ਉਹਨਾਂ ਦਾ ਐਜ਼ ਆ ਸੈਡ ਸਾਡਾ ਕੰਮ ਆ ਕਿ ਅਸੀਂ ਇਨਕਮ ਲੈਣੀ ਆ, ਸੈਲ ਕਰਨਾ ਫੇਸ਼ੀਅਲ, ਪਰ ਤੁਸੀਂ ਜੇ ਨਹੀਂ ਫੂਡ ਕਰ ਸਕਦੇ ਇੱਕ ਵਿੱਚ ਮਿਸ ਕਰ ਲਓ, ਹੈਵ ਦ ਸੈਕਿੰਡ ਲਾਈਕ ਗੈਪ ਪਾ ਲਓ ਵਿਦ ਇਨ ਯੀਅਰ, ਇਫ ਯੂ ਕੈਨ ਹੈਵ 12 ਹੈਵ ਅ 6,
So you are safe when at least you are safe, you know, so you know using anything wrong on your face. Absolutely. So Nikki, tusi kende bhi jadi nutrition hegi hai, o tusi jyada tor natural cheeza te naal apnao te vadhiya rehnde. Apna sakde 110%, especially jede youngsters ya, o te automatic body produce kardi sare vitamin. Purane zamane ch kithe hunde si koi doctors ya koi blood test ya kitta. ਘਰ ਚ ਚੀਜ਼ਾਂ ਖਾ ਕੇ ਸਾਰਿਆਂ ਦਾ ਇਮਿਊਨ ਸਿਸਟਮ ਸਟਰੋਂਗ ਹੁੰਦਾ ਸੀਗਾ ਉਹ ਤੁਹਾਡੀ ਗੱਲ ਸਹੀ ਹੈ ਬਟ ਜਿੰਨੇ ਸਾਡੇ ਯੰਗਸਟਰ ਨੇ ਅੱਜ ਕੱਲ੍ਹ ਇਹ ਚੀਜ਼ਾਂ ਅਪਣਾ ਰਹੇ ਨੇ ਉਹਨੇ ਜ਼ਿਆਦਾ ਜਿਹੜੇ ਹੈਗੇ ਏਜਡ ਨਹੀਂ ਹੈਗੇ ਕਈ ਹਾਂਜੀ ਪਰ ਇਹ ਵੀ ਹੁਣ ਕਿੰਨੇ ਆਹ ਪ੍ਰੋਟੀਨ ਪਾਊਡਰਸ ਕਿੰਨੇ ਯੰਗਸਟਰਸ ਲੈਣ ਲੱਗ ਗਏ ਆ ਕਿੰਨੇ ਯੰਗਸਟਰਸ ਨੂੰ ਹਾਰਟ ਅਟੈਕ ਆ ਰਹੇ ਆ ਉਹ ਸਾਰਾ ਸਿੰਥੈਟਿਕ ਆ ਆਪਣੇ ਲਿਵਰ ਨੂੰ ਸਾਰੀਆਂ ਉਹ ਸਿੰਥੈਟਿਕ ਕਿੰਨਾ ਕੁਛ ਉਹ ਪਾਸ ਲਿਵਰ ਹੈਜ਼ ਟੂ ਵਰਕ ਔਨ ਇਟ ਆਪਾਂ ਘਰੇ ਹੂਵਰੀ ਕਰ ਰਹੇ ਹਾਂ ਆਪਾਂ ਵਾਲ ਚੱਕ ਰਹੇ ਹਾਂ ਆਪਾਂ ਹੁਣ ਲੰਬੇ ਲੰਬੇ ਵਾਲ ਵਾਹ ਵਾਹ ਕੇ ਮੇਰੇ ਵਰਗਾ ਬੰਦਾ ਫਲੋਰ 'ਤੇ ਸਿੱਟੀ ਜਾਊਗਾ ਹੂਵਰੀ ਬਲੋਕ ਹੋ ਜਾਣਾ ਆ ਸੋ ਇਨਸਾਈਡ ਬੋਡੀ ਸੇਮ ਇਜ਼ ਲਾਈਕ ਫਿਲਟਰਸ ਹੁੰਦੇ ਆ ਸੋ ਇਫ ਯੂ ਕੈਨ ਹੈਵ ਸੋ ਮੱਚ ਪ੍ਰੋਟੀਨਸ ਆਪਾਂ ਵੀ ਕਾਪੀ ਸੋ ਮੱਚ ਲਿਸਨ ਟੂ ਯੂਰ ਬੋਡੀ ਆਪਣੀ ਬੋਡੀ ਦੱਸਦੀ ਆ ਕਿ ਆਪਾਂ ਨੂੰ ਕੀ ਚਾਹੀਦਾ ਆਪਾਂ ਓਵਰ ਖਾ ਵੀ ਲੈਂਦੇ ਹਾਂ ਆਪਾਂ ਆਪਾਂ ਨੂੰ ਆਪਾਂ ਵੈਡਿੰਗ 'ਤੇ ਗਏ ਹਾਂ ਕਹਿੰਦੇ ਹੁੰਦੇ ਇੰਡੀਅਨ ਦੀ ਪਲੇਟ ਨਹੀਂ ਖਾਲੀ ਹੁੰਦੀ ਵੈਡਿੰਗ 'ਤੇ ਆਪਾਂ ਨੂੰ ਪਤਾ ਵੀ ਹੁੰਦਾ ਕਿ ਸਾਹ ਵੀ ਨਹੀਂ ਆ ਰਿਹਾ ਹੁੰਦਾ ਆਪਾਂ ਫੇਰ ਵੀ ਨਹੀਂ ਹਟਦੇ ਖਾਣ ਨੂੰ ਇਟਸ ਜਸਟ ਲਾਈਕ ਆਪਣੇ ਹੈਬਿਟਸ ਵੀ ਹੈਵ ਟੂ ਚੇਂਜ ਅਦਰਵਾਈਜ਼ ਕੰਮ ਖਰਾਬ ਆ ਸੱਚੀ ਕਹਿੰਦੇ ਕਿ ਵੀ ਲਾਲਚ ਨਾ ਕਰਨਾ ਲਾਲਚ ਨਹੀਂ ਕਰਨਾ ਮੈਨੂੰ ਤੁਸੀਂ ਬਲੀਵ ਨਹੀਂ ਕਰਨਾ ਹੁਣ ਮੈਂ ਇੰਡੀਆ ਮੇਰਾ ਹੁਣ ਰੀਸੈਂਟ ਐਕਸਪੀਰੀਅੰਸ ਆ ਸਾਰੀ ਮੇਰੀ ਫੈਮਿਲੀ ਸ਼ਾਇਦ ਦੇਖੂਗੇ ਵੀ ਮੇਰੇ ਸ਼ੋਅ 'ਤੇ ਇੰਨਾ ਫੋਰਸ ਕਰਦੇ ਆ ਨਾ ਖਾਓ ਖਾਓ ਮੈਂ ਕਹਿੰਦੀ ਮੈਂ ਖਾ ਕੇ ਆਈ ਹਾਂ ਆਲਰੇਡੀ ਹੈਡ ਅ ਬ੍ਰੇਕਫਾਸਟ ਕੁਛ ਖਾਧਾ ਨਹੀਂ ਹੁੰਦਾ ਮੈਂ ਸਿਰਫ ਸਿਰ ਚਾਹ ਦਾ ਕੱਪ ਪੀ ਕੇ ਮਿਲਣ ਗਈ ਹੁੰਦੀ ਸਾਰਿਆਂ ਨੂੰ ਬਟ ਆਈ ਵੁੱਡ ਨੋਟ ਟੱਚ ਐਨੀਥਿੰਗ ਟਿਲ ਆਈ ਗੋ ਸਮਬਡੀਜ਼ ਹਾਊਸ ਐਟ 4 o'clock ਉਦੋਂ ਮੇਰਾ ਖਾਣ ਦਾ ਟਾਈਮ ਹੋਇਆ ਆਊਟ ਸੇ ਠੀਕ ਆ ਆਲ ਈਟ ਇਟ ਪਿੱਦਾ ਨਹੀਂ ਵੀ ਜਿੱਥੇ ਗਈ ਉੱਥੇ ਚਾਹ ਦਾ ਕੱਪ ਪੀ ਲਿਆ ਬਿਸਕਿਟ ਖਾ ਲਿਆ ਜਿੱਥੇ ਡਜ਼ਨਟ ਮੈਟਰ ਗੁੱਸੇ ਹੋ ਪਹਿਲਾਂ ਦੱਸ ਦਿਓ ਅਗਲੇ ਨੂੰ ਕਿ ਮੈਂ ਨਹੀਂ ਖਾਣਾ ਇੱਕ ਦੋ ਵਾਰੀ ਤੁਸੀਂ ਨਹੀਂ ਟੱਚ ਕਰੋਗੇ ਜਾਂ ਤੀਜੀ ਵਾਰੀ ਤੁਸੀਂ ਆਪਣੇ ਆਂਟੀ ਅੰਕਲ ਜਾਂ ਕਿਸੇ ਨੂੰ ਵਿਜ਼ਿਟ ਮਿਲ ਜਾਓਗੇ ਉਹਨੇ ਲਿਆਉਣਾ ਹੀ ਨਹੀਂ ਹੈਗਾ ਉਹਨੂੰ ਪਤਾ ਵੀ ਇਹਨੇ ਨਹੀਂ ਖਾਣਾ ਵੀ ਪਤਾ ਠੀਕ ਹੈ ਭੁੱਖੇ ਜਾ ਵਾਪਸ ਆਉਣਾ ਪੈਣਾ ਤੁਹਾਨੂੰ ਉਹਨੇ ਆਪਣੇ ਆਪ ਹੀ ਨਹੀਂ ਦੇਣਾ ਤੁਹਾਨੂੰ ਕਿ ਔਰ ਫਸ ਵੀ ਜਾਂਦਾ ਮੇਰਾ ਵਰਗਾ ਉਹਦੀ ਭੁੱਖਾ ਹੁੰਦਾ ਵਿਚਾਰਾ ਮੋਹਲਾ ਪੁੱਛਦਾ ਵੀ ਮੈਂ ਕਹਿ ਰਹੀ ਹਾਂ ਫਿਰ ਮੁੜ ਕੇ ਫਸ ਜਾਣਾ ਉਹਨਾਂ ਨੇ ਕਿਹੜਾ ਇਹਨੇ ਤਾਂ ਨਾ ਕਰਨੀ ਹੈਗੀ ਆ ਇਹਦਾ ਹਾਂਜੀ ਆਪਣੇ ਆਪ ਨੂੰ ਤੁਸੀਂ ਆਪ ਹੀ ਸਟਾਪ ਕਰਨਾ ਡਜ਼ਨਟ ਮੈਟਰ ਕਿੰਨੀ ਵੱਡੀ ਵੈਡਿੰਗ ਆ ਕੁਛ ਵੀ ਆ ਜਾ ਕੇ ਆਪਣਾ ਇੱਕ ਜੂਸ ਬਹੁਤ ਪੀਂਦੇ ਪਹਿਲਾਂ ਤਾਂ ਜੂਸ ਤੋਂ ਸਟਾਰਟ ਕਰ ਲੈਂਦੇ ਆ ਇੰਨੀ ਸ਼ੂਗਰ ਆਲਰੇਡੀ ਆਪਾਂ ਅੰਦਰ ਪਾ ਲੈਂਦੇ ਆ ਸੋ ਹੈਵ ਅ ਗਲਾਸ ਆਫ ਵਾਟਰ ਕੋਈ ਵੈਡਿੰਗ 'ਤੇ ਗਏ ਕਿਤੇ ਆ ਨਾਈਸਲੀ ਡਾਂਸ ਡੂਸ ਕਰੋ ਇੱਕ ਨਾਈਸ ਜਿਹਾ ਡਿਨਰ ਖਾਓ ਇੰਨਾ ਸੈਲਡ ਵਗੈਰਾ ਉੱਥੇ ਆਲਰੇਡੀ ਕੱਟਿਆ ਹੁੰਦਾ ਤੁਹਾਡੇ ਲਈ ਰੈਡੀਮੇਡ ਪਰ ਕਈ ਇਹ ਸੋਚਦੇ ਨੇ ਵੀ ਸੈਲਡ ਤਾਂ ਅਸੀਂ ਘਰ ਵੀ ਖਾ ਸਕਦੇ ਹਾਂ ਵਾਈ ਨਾਟ ਵੀ ਟ੍ਰਾਈ ਸਮਥਿੰਗ ਐਲਸ ਐ ਵੀ ਹੋ ਜਾਂਦਾ ਆਪਣੇ ਹਰੇਕ ਯੂ نو ਐ ਹੋ ਜਾਂਦਾ ਬਟ ਆਈ ਥਿੰਕ ਲਿਮਿਟ ਦਾ ਸਾਰਾ ਕੁਝ ਲਿਮਿਟ ਸਾਰਾ ਕੁਝ ਚਾਹੀਦਾ ਲੈਟ ਦ ਲਿਵਰ ਰੈਸਟ ਕਿੰਨਾ ਕੁ ਖਾਣਾ ਆ ਬੋਡੀ ਆ ਤੁਹਾਡੀ ਆਪਾਂ ਆਪਣੇ ਆਪ ਨੂੰ ਕਿਉਂ ਆਪ ਪ੍ਰੈਸ਼ਰਾਈਜ਼ ਕਰੀਏ ਯੋਰਸੈਲਫ ਨਾ Yeah, be kind to yourself. Yes. So being kind to ourselves is part of nutrition jadi hege sadi beauty jadon assi apne aap te kindness karde hege when we feel ki ha sanu eh cheez di zarurat hai eh nahi hai because assi judge kar sakde hai bhi eh cheez sade liye anni ki sahi hai te eh galat hai hun season hi aa gaya hun amba da season hi aa te apne petiyan aundiyan amba diyan petiyan lehi aunde aa kha kinni sugar hai ohde vich kinna thada insulin kinni high hundi hogi ਅੰਬੀ ਚੁੱਪੀ ਜਾਂਦੇ ਆਪਾਂ ਸਾਰੀ ਦੇਣੀ ਅੰਬਾਂ ਦਾ ਸੀਜ਼ਨ ਹੈ ਜੀ ਹੁਣ ਕੇਲਾ ਸੀਜ਼ਨ ਆਇਆ ਕੇਲੇ ਹੀ ਖਾਈ ਜਾਂਦੇ ਆਮ ਜਸਟ ਲਾਈਕ ਵੀ ਡੋਂਟ ਦੇਰ ਇਜ਼ ਨੋ ਲਿਮਿਟ ਉਹ ਫਿਰ ਆਪਣਾ ਇਹ ਹੋ ਜਾਂਦਾ ਨਾ ਵੀ ਇਹ ਸੀਜ਼ਨ ਦੇ ਤੌਰ ਤੇ ਨੇ ਵੀ ਸਪੋਸਡ ਟੂ ਕੰਜ਼ਿਊਮ ਦਿਸ ਪਰ ਇੱਕ ਲਿਮਿਟ ਐਸ ਵੀ ਕੈਨ ਇੱਕ ਲਿਮਿਟ ਮੈਂ ਸੀਜ਼ਨਲ ਫਰੂਟ ਸਭ ਤੋਂ ਵਧੀਆ ਹੁੰਦੇ ਆ ਬਟ ਲਿਮਿਟ ਵਿੱਚ ਵਾਟਰਮੈਲਨ ਸਭ ਤੋਂ ਵਧੀਆ ਤੇ ਆਪਣੇ ਏਸ਼ੀਆ ਨੇ ਕਦੀ ਲੈ ਕੇ ਨਹੀਂ ਆਉਣਾ ਆ ਕਹਿਣਾ ਇੰਨਾ ਵੱਡਾ ਹਦਵਾਣਾ ਵੀ ਕੌਣ ਕੱਟੂਗਾ ਇੱਦਾਂ ਕਹਿੰਦੇ ਆ ਛੋਟਾ ਲੈ ਉਹ ਉਹ 94% ਵਾਟਰ ਹੁੰਦਾ ਆ ਹਨਾ ਆਪਣੀ ਬੋਡੀ ਨੂੰ ਪਾਣੀ ਤਾਂ ਚਾਹੀਦਾ ਹੈ ਸੋ ਵਾਟਰਮੈਲਨ ਜਿਹੜਾ ਹੈਗਾ ਵੈਸੇ ਵੀ ਕਹਿੰਦੇ ਵੀ ਸਕਿਨ ਲਈ ਬਹੁਤ ਵਧੀਆ ਹੁੰਦਾ ਹੈ ਸਭ ਤੋਂ ਵਧੀਆ ਆ ਮੈਂ ਹੋਰ ਵੀ ਥੋੜੀ ਚੀਜ਼ਾਂ ਦੱਸਦੀ ਪਰ ਵਾਟਰਮੈਲਨ ਇਜ਼ ਦਾ ਬੈਸਟ ਮੇਰਾ ਤਾਂ ਫੇਵਰੇਟ ਹੈ ਐਨੀਵੇ ਆਪਣੇ ਇੱਥੋਂ ਨਿਆਣੇ ਜ਼ਿਆਦਾ ਨਖਰੇ ਕਰਦੇ ਜੋ ਤੁਸੀਂ ਹੁਣ ਬੀਜ ਆ ਜਾਂ ਕਾਲੇ ਆ ਜਾਂ ਇਹ ਉਹ ਤੁਸੀਂ ਡਿਪੈਂਡ ਕਰਦਾ ਇਟਾਲੀਅਨ ਵਾਟਰਮੈਲਨ ਲੈ ਲਓ ਉਹ 'ਚ ਵਾਈਟ ਸੀਡਸ ਹੁੰਦੇ ਯੂ ਕੈਨ ਈਟ ਦਮ ਯੂ ਕੈਨ ਈਟ ਇਨ ਡਿਫਰੈਂਟ ਵੇਸ ਸਮੂਦੀ ਜਾਂ ਅਲੱਗ ਤਰੀਕੇ ਦੇ ਨਾਲ ਤੁਸੀਂ ਪੀ ਸਕਦੇ ਹੋ ਖਾ ਸਕਦੇ ਹੋ ਪ੍ਰੋਬਲਮ ਤਾਂ ਉੱਥੇ ਆ ਗਈ ਨਾ ਸਮੂਦੀ ਦੀ ਗੱਲ ਆਪਾਂ ਹੱਥ ਤਾਂ ਹਿਲਾਉਣੇ ਨਹੀਂ ਹੈਗੇ ਪ੍ਰੋਬਲਮ ਤਾਂ ਇਹ ਹੈ ਨਾ ਸੋ ਉਹੀ ਤਾਂ ਪ੍ਰੋਬਲਮ ਹੈ ਆ ਬਣੀ ਬਣਾਈ ਹੈ ਫਿਰ ਉਹਦੇ 'ਚ ਪਤਾ ਨਹੀਂ ਕੀ ਐਡ ਕਰਨਾ ਹੈਗਾ ਨਾਲੇ ਆਪਣੀ ਬੋਡੀ ਦਾ ਵਰਕਆਊਟ ਹੁੰਦਾ ਕਿਚਨ ਜਾਂਦੇ ਆਪਾਂ ਹੱਥ ਪੈਰ ਹਿਲਾਉਂਦੇ ਆ ਉਹ ਚੀਜ਼ ਆਪਣੀ ਰੈਡੀ ਕਰਦੇ ਆਪਣੀ ਵਰਕਆਊਟ ਹੀ ਹੁੰਦਾ ਹੈ ਨਾਲੇ ਇਹ ਹੈਗਾ ਕਿ ਜਦੋਂ ਅਸੀਂ ਚੀਜ਼ ਆਪਣੇ ਹੱਥਾਂ ਨਾਲ ਬਣਾਉਂਦੇ ਹਾਂ ਬੇਸਿਕਲੀ ਵੀ ਨੋ ਕਿ ਅਸੀਂ ਕੀ ਪਾ ਰਹੇ ਹਾਂ ਉਹਦੇ ਵਿੱਚ ਕਈ ਵਾਰੀ ਹੁੰਦਾ ਵੀ ਹਾਂ ਤੁਸੀਂ ਬਾਹਰੋਂ ਦੀ ਕੋਈ ਸਮੂਥੀ ਲੈਂਦੇ ਹੋ ਉਹਦੇ ਵਿੱਚ ਅਗਰ ਤੁਸੀਂ ਦੇਖੋ ਕਿ ਐਡਿਡ ਸ਼ੂਗਰ ਲਿਖਿਆ ਹੋਏਗਾ ਸੋਲਟ ਲਿਖਿਆ ਹੋਏਗਾ
वेयर इज जो तुम घर बनाने स्मिथी यू कैन एड मिंट वगैरह होर जी हर्बल चीज़ा ने एड कर सकते हो वेयर इज जो बाहरों की कुछ लेना यू डोंट नो वट इज़ यू नो किस तरीके बनी है एक अपने होंगे निकी की जो असं कोई चीज़ बनाने एक प्यार बनाई हुई हाँ जी अगे जो मैं आई सी उ गल अगे मैं जो आई सी तो मैं काफ़ी बैरीज स्ट्रॉबेरीज वगैरह दसिया तो एक आंटी काम से आए उन्हें कहें निकी तू इन्ने महंगे महंगे फ्रूट दस दे भी साढ़े लैन की हिम्मत नहीं है तो फिर मैं क्या हूँ मैं ताही मैं वाटरमेलन इज गुड है ना इन्ना महंगा भी नहीं है आई विल से स्टार्ट गार्डनिंग समर के विच दीज फ्रूट है ना आई लव गार्डनिंग मायसेल्फ सो वो जी चीज़ है चाहे स्ट्रॉबेरी है ना वंस यू स्टार्ट न्याणे नखरे वो कर दे इन्हां दे विच दा कीड़े हुंदे आ ओ एक विच बग दिस गया मुड़ के उन्हें सारे स्ट्रॉबेरीज ही नहीं खानियां वेल हाइड इट एंड एक तां सोशल मीडिया ने दुनिया बहुत कहिंदे ने बीमार कीती ओ माइक्रोस्कोप दे नाल दिखा दिखा दसदे इन्हां च की जर्म हुंदे आ जे वो ਨਿਆਣਿਆਂ ਨੂੰ ਤੁਸੀਂ ਆਪਾਂ ਪੁਸ਼ ਕਰ ਰਹੇ ਹਾਂ ਜਿਸ ਗਿਵ ਦੈਮ ਕੋਈ ਨਹੀਂ ਡਸਨਟ ਮੈਟਰ ਇੱਕ ਦੋ ਵਿੱਚ ਕੀੜਾ ਖੜਕਾ ਸੋ ਮੇਕ ਸ਼ੋਰ ਇਟਸ ਜਸਟ ਲਾਈਕ ਈਟ ਹੈਲਥੀ ਆਮ ਜਸਟ ਜੋਕਿੰਗ ਬਟ ਈਟ ਹੈਲਥੀ ਕੁਛ ਨਹੀਂ ਇਦਾਂ ਦਾ ਹੈਗਾ ਇਟਸ ਜਸਟ ਟਰੂਲੀ ਵਾਸ਼ ਤੁਸੀਂ ਕਰ ਸਕਦੇ ਹੋ ਲਵ ਯੋਰ ਬਾਡੀ ਯਾ ਯੂ ਕੈਨ ਪੁਟ ਸਮ ਸਾਲਟ ਇਨ ਦੇ ਐਵਰੀਥਿੰਗ ਗੋਜ਼ ਆਊਟ ਪਾਣੀ ਪਾਇਆ ਠੰਡਾ ਆਪਾਂ ਤਾਂ ਗਰਮ ਪਾਣੀ ਵਿੱਚ ਫਰੂਟ ਧੋਣ ਲੱਗ ਜਾਂਦੇ ਆ ਕਿੰਨੀ ਕੋਲ ਠੰਡੇ ਪਾਣੀ ਚ ਧੋ ਲਓ ਥੋੜਾ ਸੋਲਟ ਪਾ ਲਓ ਕੁਛ ਵੀ ਹੈ ਸਾਰਾ ਆਟੋਮੈਟਿਕ ਕਲੀਨ ਹੋ ਜਾਂਦਾ ਸੋ ਈਜ਼ੀਲੀ ਅਗਰ ਤੁਸੀਂ ਤੁਹਾਡੇ ਕੋਲ ਲੱਗਦਾ ਵੀ ਸਮ ਟਾਈਮ ਵੀ ਹੈਵ ਲਾਈਕ ਯੂ ਨੋ ਜਿਹੜੇ ਫਰੋਜ਼ਨ ਜਿਹੜੇ ਹੈਗੇ ਚੀਜ਼ਾਂ ਕਾਫੀ ਸਸਤੀਆਂ ਮਿਲ ਜਾਂਦੀਆਂ ਯੂ ਕੈਨ ਕੀਪ ਇਨ ਫ੍ਰੀਜ਼ਰ ਅਗਰ ਤੁਹਾਡੇ ਕੋਲ ਫਰੈਸ਼ ਨਹੀਂ ਲੈ ਹੁੰਦੀ ਹੈ ਬਟ ਇਜ਼ ਬੈਟਰ ਟੂ ਹੈਵ ਅ ਫਰੈਸ਼ ਅਗਰ ਨਾ ਲੈ ਹੋਏ ਤਾਂ ਤੁਸੀਂ ਉਹ ਚੀਜ਼ਾਂ ਨੂੰ ਆਈ ਮੀਨ ਅਗਰ ਤੁਸੀਂ ਘਰ ਗਰੋ ਕਰਦੇ ਤਾਂ ਯੂ ਕੈਨ ਸਟਿਲ ਯੂ ਨੋ ਫਰੀਜ਼ ਕਰ ਸਕਦੇ ਹੋ ਐਜ਼ ਯੂ ਨੋ ਜਿਹੜੇ ਕਈ ਚੀਜ਼ਾਂ ਸਾਡੇ ਗਾਰਡਨ 'ਚ ਇੰਨੀਆਂ ਹੋ ਜਾਂਦੀਆਂ ਐਂਡ ਵੀ ਕੈਨ ਜਸਟ ਕੀਪ ਇਟ ਇਨ ਆਵਰ ਫਰੀਜ਼ ਕੁਛ ਵੀ ਹਰੇਕ ਚੀਜ਼ 'ਚ ਚੀਪ ਫੋਮ ਹੈਗੀ ਆ ਕੋਈ ਵੀ ਆ ਤੁਸੀਂ ਸੈਲਡ ਵੀ ਲੈਣਾ ਆ ਤੇਰੇ ਸਸਤਾ ਵੀ ਹੈਗਾ ਮਹਿੰਗਾ ਵੀ ਕੀ ਵੀ ਤੁਸੀਂ ਅਫੋਰਡ ਕਰ ਸਕਦੇ ਆ ਬਟ ਹੈਵ ਅ ਲੋਟਸ ਆਫ ਗ੍ਰੀਨਸ ਐਂਡ ਲਾਈਕ ਯੂ ਨੋ ਆਲ ਐਂਟੀਆਕਸੀਡੈਂਟ ਫੂਡਸ ਸੋ ਐਜ਼ ਲੌਂਗ ਐਸ ਯੂ ਹੈਵਿੰਗ ਯੋਰ 7 ਕਲਰ ਦਾ ਆਪਣਾ ਜਿਹੜਾ ਤੁਹਾਡਾ ਪੈਟਰਨ ਬਣਦਾ ਹੈਗਾ ਉਹ ਤੁਸੀਂ ਟਰਾਈ ਕਰੋ ਜਿੱਦਾਂ ਨਿੱਕੀ ਨੇ ਦੱਸਿਆ ਬੈਲ ਪੈਪਰਸ ਵੀ ਆ ਗਏ ਤਿੰਨ ਹੁੰਦੇ ਆ ਇੱਕ ਪੈਕੇਟ ਵਿੱਚ ਉਸ ਇੱਕ ਪੌਂਡ ਦੇ ਆ ਜਾਂਦੇ ਆ 3 ਉਹਦਾ ਸੈਲਡ ਬਣਾ ਲਓ ਤੁਸੀਂ ਇਸ ਵੇ ਨਾਲ ਇਟਸ ਵੇ ਆਈ ਥਿੰਕ ਜਿਹੜੀ ਹੈਗੀ ਹੈ ਇੱਕ ਲੈਮਨ ਪੈਪਰ ਪਾ ਲਓ ਹਾਂਜੀ ਲੈਮਨ ਪੈਪਰਸ ਆ ਵੈਰੀ ਗੁੱਡ ਫॉर ਯੂ ਆਈਜ਼ ਐਂਡ ਵਾਟਰਮੈਲਨ ਇਜ਼ ਵੈਰੀ ਗੁੱਡ ਫॉर ਆਈਜ਼ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਅੱਖਾਂ ਲਈ ਵਾਟਰਮੈਲਨ ਸਭ ਤੋਂ ਗੁੱਡ ਆ ਕਿੰਨੀ ਨਿਗਾ ਘਟ ਗਈ ਆਫਟਰ ਸਪੈਸ਼ਲ ਜਿਹੜੇ ਵੈਕਸੀਨੇਸ਼ਨ ਲੱਗੇ ਆ ਕਾਫੀ ਲੋਕਾਂ ਦੀ ਅੱਖਾਂ ਦੀ ਨਿਗਾ ਘਟ ਗਈ ਆ ਵੈਕਸੀਨੇਸ਼ਨ ਹਾਂਜੀ ਬਹੁਤ ਜ਼ਿਆਦਾ ਸੋ ਉਹਦੇ ਵਿੱਚ ਹੁਣ ਨਿੱਕੀ ਨੂੰ ਤਾਂ ਹੀ ਨਿੱਕੀ ਤੁਹਾਨੂੰ ਬੁਲਾਇਆ ਵੀ ਸਾਨੂੰ ਥੋੜੀ ਇਨਫੋਰਮੇਸ਼ਨ ਦਿਓ ਜੀ ਮੈਂ ਮੈਟਰ ਹੋ ਗਿਆ ਨਾ ਅੱਖਾਂ ਦੀ ਨਿਗਾ ਤੁਹਾਡੀ ਜਿਹੜਾ ਵੇਨਸ ਆ ਉਹਨਾਂ ਨੂੰ ਜਿੱਦਾਂ ਨਿਊਟ੍ਰੀਸ਼ਨ ਮਿਲਦੇ ਆ ਯੂ ਨੋ ਸੋ ਇਟਸ ਲਾਈਕਸ ਗੁੱਡ ਸੋ ਆਇਸ ਦੇ ਬਾਰੇ ਥੋੜੀ ਗੱਲ ਕਰਦੇ ਆ ਵੀ ਨਿਊਟ੍ਰੀਸ਼ਨ ਜਿਹੜੀ ਅਸੀਂ ਸਾਡੀ ਅੱਖਾਂ ਜਦ ਤੱਕ ਦੇਖਣਗੀਆਂ ਨਹੀਂ ਵੀ ਅਸੀਂ ਗਾਰਡਨ 'ਚ ਕੰਮ ਕਰ ਰਹੇ ਹਾਂ ਕੀੜੇ ਹੈਗੇ ਆ ਜਾਂ ਸੋ ਸ਼ੀ ਵਿਲ ਬੀ ਹੈਜ਼ ਅ ਵੈਰੀ ਗੁੱਡ ਪੁਆਇੰਟ ਅੱਖਾਂ ਤੋਂ ਬਿਨਾਂ ਕੁਛ ਨਹੀਂ ਹੈਗਾ ਯੈਸ ਠੀਕ ਹੈ ਨਾ ਸੋ ਆਇਸ ਤੇ ਹੈਗੀਆਂ ਇਹ ਹੱਥ ਚੀਜ਼ ਕਹਿੰਦੇ ਅੱਖੀਂ ਦੇਖ ਕੇ ਮੱਖੀ ਨਹੀਂ ਨਿਕਲ ਹੁੰਦੀ ਸੋ ਉਸ ਉੱਥੇ ਗੱਲ ਆ ਗਈ ਆਪਾਂ ਯੂ ਨੋ ਸੋ ਪਤਾ ਹੁੰਦਾ ਪਾਪਾ ਫੇਰ ਵੀ ਰੈਡ ਮੀਟ ਵਗੈਰਾ ਕੇਸਵਾ ਖਾਈ ਜਾਂਦੇ ਫੇਰ ਵੀ ਅੱਖੀਂ ਦੇਖ ਕੇ ਆਪਾਂ ਨਿਕਲ ਜਾਂਦੇ ਹਾਂ ਛੇ ਛੇ ਸੋ ਨਿੱਕੀ ਜਦੋਂ ਅਸੀਂ ਗੱਲ ਕਰਦੇ ਹਾਂ ਵੀ ਯੂ ਨੋ ਆਇਜ਼ ਹੈਲਥ ਨਿਊਟ੍ਰੀਸ਼ਨ ਤੌਰ ਤੇ ਜਿਹੜੀ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਹਨ ਉਹਦੇ ਵਿੱਚ ਅਸੀਂ ਯੂ ਨੋ ਸਾਡਾ ਵੀ ਆਰ ਆਊਟ ਆਫ ਕੰਟਰੋਲ ਕਿ ਵੀ ਚਲੋ ਕੋਈ ਆਲਰੇਡੀ ਯੂ ਨੋ ਬੋਰਨ ਸਮਥਿੰਗ ਲਾਈਕ ਦੈਟ ਇਟਸ ਟੋਟਲੀ ਡਿਫਰੈਂਟ ਬਟ ਨਿਊਟ੍ਰੀਸ਼ਨ ਵਾਈਜ਼ ਜੇਕਰ ਅਸੀਂ ਕਹੀਏ ਕਿ ਸਰਟਨ ਜਿੱਦਾਂ ਤੁਸੀਂ ਕੋਈ ਫੂਡਸ ਵਗੈਰਾ ਮੈਂਸ਼ਨ ਕਰ ਦਿਓ ਸਾਡੇ ਵਿਊਅਰਸ ਨੂੰ ਜਿਹੜੇ ਕਿ ਅਗਰ ਉਹ ਡੇਲੀ ਲਾਈਫ ਦੇ ਵਿੱਚ ਥੋੜ੍ਹਾ ਅਪਣਾਉਣ ਐਵਰੀਡੇ ਸਿੰਪਲ ਥਿੰਗਸ ਜਿਹੜੀਆਂ ਉਹ ਕਰ ਸਕਦੇ ਜਾਂ ਲੈ ਸਕਦੇ ਨੇ ਉਹ ਦੈਟ ਵਿਲ ਬੀ ਰੀਲੀ ਗੁੱਡ ਯੈਸ ਸਿੰਪਲ ਥਿੰਗ ਤਾਂ ਮੈਂ ਅੱਗੇ ਕਹਿੰਦੀ ਹਾਂ ਵੈਲ ਪੈਪਰਸ ਹੋ ਗਿਆ ਵਾਟਰਮੈਲਨ ਹੋ ਗਿਆ ਪੈਮੋਗ੍ਰੈਨੇਟ ਹੋ ਗਿਆ ਇੱਦਾਂ ਦੀਆਂ ਚੀਜ਼ਾਂ ਕਾਫੀ ਗੁੱਡ ਹੈਗੀਆਂ ਆਈਸ ਲਈ ਸਲੀਪ ਇਜ਼ ਵੈਰੀ ਇੰਪੋਰਟੈਂਟ ਇੱਕ ਆਪਾਂ ਆਈ ਡਰੋਪਸ ਨਹੀਂ ਯੂਜ਼ ਕਰਦੇ ਅੱਖਾਂ ਦੇ ਵਿੱਚ ਅਨਲੈਸ ਕੋਈ ਅੱਖ 'ਚ ਕੋਈ ਇਰੀਟੇਸ਼ਨ ਹੋ ਗਈ ਆਪਾਂ ਜਾਂਦੇ ਡਾਕਟਰ ਤੋਂ ਪ੍ਰਿਸਕ੍ਰਾਈਬ ਕਰੇ ਫਿਰ ਹੀ ਆਪਾਂ ਲੈਣੀ ਹੁੰਦੀ ਆਈਸ ਨੀਡ ਟੂ ਬੀ ਮੋਇਸਚਰਾਈਜ਼ਰ ਜਿੱਦਾਂ ਆਪਾਂ ਫੇਸ 'ਤੇ ਮੋਇਸਚਰਾਈਜ਼ ਜਿੱਦਾਂ ਆਪਣਾ ਫੇਸ ਡਰਾਈ ਹੁੰਦਾ ਆਪਣੀ ਅੱਖਾਂ ਵੀ ਡਰਾਈ ਹੁੰਦੀਆਂ ਆ ਸੋ ਦੇ ਨੀਡ ਐਗਜੈਕਟਲੀ ਮੋਇਸਚਰਾਈਜ਼ਰ ਇਨਸਾਈਡ ਯੋਰ ਆਈਸ ਸੋ ਤੁਹਾਨੂੰ ਗੁੱਡ ਮੋਇਸਚਰਾਈਜ਼ਰ ਵੈਰੀ ਇੰਪੋਰਟੈਂਟ ਆਈ ਡਰੋਪ ਵਿਦ ਮੋਇਸਚਰਾਈਜ਼ਰ ਮੋਰਨਿੰਗ ਈਵਨਿੰਗ ਆਈ ਡਰੋਪਸ ਜ਼ਰੂਰ ਯੂਜ਼ ਕਰੋ ਐਂਡ ਬਾਕੀ ਆਪਣਾ ਉਹੀ ਗ੍ਰੀਨ ਸੈਲਡਸ ਹੋ ਗਏ ਫੈਟੀ ਐਸਿਡਸ ਹੋ ਗਏ ਫਿਸ਼ ਜੇ ਤੁਸੀਂ ਨੋਨ ਵੈਜੀਟੇਰੀਅਨ ਹੈਗੇ ਆ ਐਗਸ ਫਿਸ਼ ਸੀ ਫੂਡ ਓਸਟਰਸ ਆਰ ਵੈਰੀ ਗੁੱਡ ਕਾਫੀ ਆਪਣੇ ਸਾਊਥ ਇੰਡੀਅਨਸ ਖਾਂਦੇ ਆ ਸੋ ਡਿਪੈਂਡ ਯੂ ਨੋ ਇੱਕ ਟਾਈਮ ਸੀਗਾ ਰਿਮੈਂਬਰ ਜਦੋਂ ਅਸੀਂ ਛੋਟੇ ਹੁੰਦੇ ਸੀਗੇ ਵੀ ਯੂਜ਼ ਟੂ ਬੀ ਫੋਰਸ ਟੂ ਈਟ ਕੈਰਟਸ
ਵੀ ਕੈਰਟਸ ਖਾਓ ਤੁਹਾਡੀ ਰੋਸ਼ਨੀ ਜਿਹੜੀ ਅੱਖ ਦੀ ਯੂ ਨੋ ਸਰਟਨ ਐਪਲ ਕੀਪਰ ਡਾਕਟਰ ਅਵੇ ਆਲ ਦੋਸ ਇੱਕ ਕਹਾਣੀ ਹੁੰਦੀ ਸੀਗੀ ਹਾਂਜੀ ਹਾਂਜੀ ਸੋ ਇਦਾਂ ਹੀ ਆਈ ਵਿਲ ਸੇ ਕਿ ਜਿਹੜੇ ਸਾਡੇ ਕਈ ਬਜ਼ੁਰਗਾਂ ਨੇ ਜਿੱਦਾਂ ਕਈ ਗੱਲਾਂ ਮੈਨਸ਼ਨ ਕੀਤੀਆਂ ਜਿਹੜੀ ਕੈਰਟ ਹੁੰਦੀ ਆ ਉਹ ਬਹੁਤ ਵਧੀਆ ਹੁੰਦੀ ਹੈ ਐਂਡ ਦੇ ਯੂਜ਼ ਟੂ ਯੂ ਨੋ ਹੁਣ ਵੀ ਮੈਂ ਜਦੋਂ ਸਕੂਲ ਯੰਗ ਬੱਚਿਆਂ ਦੇ ਸਕੂਲ ਅਸੀਂ ਕਈ ਵਾਰੀ ਜਾਂਦੇ ਹਾਂ ਅਤੇ ਉੱਥੇ ਮੌਕਾ ਮਿਲਦਾ ਜਦੋਂ ਹਾਓ ਟੀਚਰ ਟੀਚ ਦੈਮ ਕਿ ਜਦੋਂ ਅਸੀਂ ਗਾਜਰ ਕੱਟਦੇ ਹਾਂ ਉਹਦਾ ਅਗਰ ਅਸੀਂ ਰਾਊਂਡ ਸਰਕਲ ਦੇਖੀਏ ਤਾਂ ਇਟਸ ਜਸਟ ਰਿਫਲੈਕਟ ਯੂਅਰ ਜਿਹੜੀ ਸਾਡੀ ਆਈਜ਼ ਦਾ ਜਿਹੜਾ ਹੁੰਦਾ ਉਹ ਕਿਊ ਵੀ ਹੋ ਗਈ ਇਹੋ ਜਿਹੀ ਚੀਜ਼ਾਂ ਜਿਹੜੇ ਬੱਚਿਆਂ ਨੂੰ ਜਦੋਂ ਅਸੀਂ ਉਦਾਹਰਣ ਦੇਖ ਕੇ ਦੱਸਦੇ ਹਾਂ ਤੇ ਦੇ ਅੰਡਰਸਟੈਂਡ ਰੀਲੀ ਵੈਲ ਇਜ਼ ਵੈਲ ਇਦਾਂ ਹੀ ਹੁੰਦੇ ਸੀ ਸਵੀਟ ਪੋਟੈਟੋਸ ਹੋ ਗਏ ਪਰ ਹੁਣ ਕਾਫੀ ਕਹਿੰਦੇ ਮੈਂ ਐਜ਼ ਅ ਸੈਡ ਵੀ ਹੁਣ ਟੈਕਨੋਲੋਜੀ ਇੰਨੀ ਹਾਈ ਹੋ ਗਈ ਹੈ ਲੋਕਾਂ ਨੂੰ ਡਰਾਉਂਦਾ ਹੀ ਬਹੁਤ ਹੈ ਡਾਕਟਰਸ ਸ਼ੂਗਰ ਇਹਦੇ ਵਿੱਚ ਵੀ ਸ਼ੂਗਰ ਆ ਕਹਿੰਦਾ ਕੈਰਟਸ ਵੀ ਸ਼ੂਗਰ ਆ ਓਕੇ ਜੋ ਸ਼ੱਕਰ ਗੰਦੀ ਆ ਸਵੀਟ ਆ ਉਹ 'ਚ ਵੀ ਸ਼ੂਗਰ ਆ ਬੰਦਾ ਖਾਵੇ ਤਾਂ ਕੀ ਨਾ ਹੋਵੇ ਸੋ ਲਿਮਿਟ ਵਿੱਚ ਸਾਰਾ ਕੁਛ ਗੁੱਡ ਆ ਸੋ ਪ੍ਰੋਟੈਕਟ ਯੂ ਆਈਸ ਐਜ਼ ਅ ਸੈਡ ਆਈ ਇੱਕ ਆਪਣੇ ਪੰਜਾਬੀ ਲੋਕ ਜਾਂ ਕੋਈ ਵੀ ਇੰਡੀਅਨ ਲੋਕ ਆ ਸਾਰਿਆਂ 'ਤੇ ਹੀ ਡਿਪੈਂਡ ਕਰਦਾ ਨਾ ਆਪਾਂ ਡੈਂਟਿਸਟ ਦੇ ਟਾਈਮ ਨਾਲ ਜਾਂਦੇ ਹਾਂ ਨਾ ਆਪਾਂ ਆਪਟੀਸ਼ਨ ਦੇ ਟਾਈਮ ਨਾਲ ਜਾਂਦੇ ਹਾਂ ਆਪਣੇ ਆਈ ਟੈਸਟ ਜ਼ਰੂਰ ਆ ਆਪਣੇ ਜਿਹੜਾ ਅੱਖਾਂ ਦੀ ਰੋਸ਼ਨੀ ਨਾ 10 ਸਾਲਾਂ ਵਿੱਚ ਕਾਫੀ ਚੇਂਜ ਹੁੰਦੀ ਆ ਭਾਵੇਂ ਤੁਸੀਂ 5 ਸਾਲ ਬਾਅਦ ਆਈ ਟੈਸਟ ਕਰਵਾ ਲਓ ਇਜ਼ ਗੁੱਡ ਪਰ ਦ ਡੈਂਟਿਸਟ ਯੂ ਹੈਜ਼ ਟੂ ਬੁੱਕ ਇੱਕ ਅੱਖਾਂ ਦੀ ਗੱਲ ਕਰਦੇ ਹਾਂ 5 ਸਾਲ ਬਾਅਦ ਜਿੱਦਾਂ ਇੱਕ ਵਾਰੀ ਜਦੋਂ ਆਪਣੀ 25 ਤੋਂ 30 ਹੋ ਗਿਆ 30 ਤੋਂ ਆਪਾਂ 35 ਹਿੱਟ ਕਰਦੇ ਅੱਖਾਂ 'ਤੇ ਇਫੈਕਟ ਪੈਂਦਾ ਵਿਦ ਏਜ ਯੂ ਵਿਲ ਸੀ ਦ ਡਿਫਰੈਂਸ ਤੁਹਾਨੂੰ ਹੌਲੀ ਹੌਲੀ ਘਟਣਾ ਸ਼ੁਰੂ ਦਿਸਣ ਲੱਗ ਜਾਂਦਾ ਘੱਟ ਯੂ ਨੋ ਯੂ ਨੀਡ ਐਕਸਟਰਾ ਕੇਅਰ ਸੋ ਇਹਦੇ ਵਿੱਚ ਅੱਜ ਕੱਲ੍ਹ ਟੈਕਨੋਲੋਜੀ ਜਿਹੜੀ ਆ ਉਹ ਬਹੁਤ ਸਾਰੀ ਅੱਖਾਂ 'ਤੇ ਇਫੈਕਟ ਕਰਦੀ ਆ ਆਈਪੈਡ ਹੋ ਗਿਆ ਫੋਨ ਹੋ ਗਏ ਜਾਂ ਸਕਰੀਨ ਜਿਹਦੇ 'ਤੇ ਅਸੀਂ ਕੰਮ ਕਰਦੇ ਹਾਂ ਉਹਦੇ ਕਰਕੇ ਵੀ ਜਿਹੜਾ ਹੈਗਾ ਬੱਚਿਆਂ ਦੀ ਅਸੀਂ ਦੇਖਿਆ ਵੀ ਯੰਗ ਬੱਚੇ ਜਿਹੜੇ ਉਹਨਾਂ ਨੂੰ ਗਲਾਸਿਸ ਲੱਗੇ ਹੋਏ ਆ ਅਤੇ ਉਹਦਾ ਕਾਰਨ ਇਹ ਹੁੰਦਾ ਐਟ ਦੀ ਐਂਡ ਜਦੋਂ ਅਸੀਂ ਦੇਖੀਏ ਵੀ ਬੱਚੇ ਟੀ ਵੀ ਬਹੁਤ ਜ਼ਿਆਦਾ ਦੇਖਦੇ ਆ ਜਾਂ ਆਈਪੈਡ 'ਤੇ ਬਹੁਤ ਜ਼ਿਆਦਾ ਹੈਗਾ ਕਿਸੇ ਹੱਦ ਤੱਕ ਮੈਂ ਕਹਾਂਗੀ ਪੇਰੈਂਟਸ ਦੀ ਵੀ ਗਲਤੀ ਹੁੰਦੀ ਹੈ ਕਿ ਬੱਚਿਆਂ ਨੂੰ ਅਸੀਂ ਇੰਨਾ ਟਾਈਮ ਯੂ ਨੋ ਦਿੰਦੇ ਹਾਂ ਦੇਰ ਸ਼ੁੱਡ ਬੀ ਅ ਸਰਟਨ ਲਿਮਿਟ ਕਿ ਨਹੀਂ ਨਹੀਂ ਕਿ ਤੁਸੀਂ ਇਹਦੇ ਬਾਰੇ ਕੀ ਕਹੋਗੇ ਲਿਮਿਟ ਤਾਂ ਪੇਰੈਂਟਸ 'ਤੇ ਵੀ ਡਿਪੈਂਡ ਕਰਦਾ ਆ ਲਿਮਿਟਸ ਅਤੇ ਕਿਡਸ 'ਤੇ ਵੀ ਡਿਪੈਂਡ ਕਰਦਾ ਹਾਂਜੀ ਆਪਾਂ ਕਾਫੀ ਵਾਰੀ ਦੇਖਦੇ ਆਪਾਂ ਲੌਂਜ 'ਚ ਚੱਲ ਬੈਠੇ ਹਾਂ ਆਪਾਂ ਹਸਬੈਂਡ ਵਾਈਫ ਸਾਰੀ ਵੀ ਕੰਮ 'ਤੇ ਹੁੰਦੇ ਹਾਂ ਐਂਡ ਵੀਕਐਂਡ ਆਪਾਂ ਦੋਨੇ ਜਣੇ ਟਾਈਮ ਸਪੈਂਡ ਕਰਨਾ ਚਾਹੁੰਦੇ ਹਾਂ ਤੁਸੀਂ ਦੇਖੋਗੇ ਹਸਬੈਂਡ ਵੀ ਆਪਣੇ ਫੋਨ 'ਤੇ ਲੱਗਾ ਅਤੇ ਵਾਈਫ ਵੀ ਆਪਣੇ ਫੋਨ 'ਤੇ ਲੱਗੀ ਆ ਉੱਥੋਂ ਬੱਚੇ ਕੀ ਸਿੱਖਦੇ ਆ ਉਹ ਵੀ ਸੋਚਦੇ ਮੰਮੀ ਡੈਡੀ ਤਾਂ ਬਿਜ਼ੀ ਹੈ ਚਲੋ ਅਸੀਂ ਵੀ ਫੋਨ 'ਤੇ ਹੀ ਲੱਗ ਜਾਂਦੇ ਹਾਂ ਸੋ ਬੈਸਟ ਆ ਸਾਰੇ ਇੱਕ ਮੈਂ ਅੱਗੇ ਵੀ ਕਹਿੰਦੀ ਹੁੰਦੀ ਇੱਕ ਲੋ ਬਣਾਓ ਘਰ ਦੇ ਵਿੱਚ ਫੋਨ ਰੂਮ 'ਚੋਂ ਬਾਹਰ ਨਹੀਂ ਨਿਕਲਣੇ ਚਾਹੀਦੇ ਠੀਕ ਹੈ ਨਾ ਸਰਟਨ ਟਾਈਮ ਘਰਾਂ 'ਚ ਇੱਕ ਫੋਨ ਜਿਹੜਾ ਮਿਹਨਤ ਥੱਲੇ ਰੱਖ ਲਓ ਵਟ ਵੀ ਡੂ ਆ ਕਿਡਸ ਕਾਪੀ ਓਕੇ ਬੱਚਿਆਂ ਨਾਲ ਗੇਮ ਖੇਡੋ ਊਨੋ ਆ ਕਿੰਨੀਆਂ ਲੂਡੋ ਆ ਕਿੰਨੀਆਂ ਗੇਮਸ ਆ ਗੈਟ ਸਮ ਮੈਨੂਅਲ ਗੇਮਸ ਇਨ ਦਾ ਹਾਊਸ ਆਫਟਰ ਡਿਨਰ ਹੋ ਫੈਮਲੀ ਸਿਟ ਟੁਗੈਦਰ ਐਂਡ ਪਲੇ ਗੇਮਸ ਅਸੀਂ ਬਹੁਤ ਗੇਮਾਂ ਖੇਡਦੇ ਹਾਂ ਸਾਰੇ ਜਾਣੇ ਅਸੀਂ ਹੁਣ ਖੇਡਦੇ ਹਾਂ ਸਟਿਲ ਕੱਲ੍ਹ ਵੀ ਮੈਂ ਇੱਕ ਤਾਂ ਏਅਰਪੋਰਟ ਤੋਂ ਆਈ ਸੂਟਕੇਸ ਰੱਖਿਆ ਸ਼ਾਵਰ ਸ਼ੂਵਰ ਲਿਆ ਮੇਰੀ ਡੋਟਰ ਐਸ਼ ਸ਼ੀ ਆ ਗਈ 8ਵੀਂ 'ਚ ਪੜ੍ਹਦੀ ਆ ਕਹਿੰਦੀ ਮੰਮ ਕਮਨ ਪਲੇ ਪਲੇ ਸਮੂਹ ਮੈਂ ਕਿਹਾ ਚੱਲ ਆ ਜਾ ਸੋ ਆ ਪਲੇਡ ਊਨੋ ਵਿਦ ਹਰ ਐਂਡ ਸਟਫ ਚਲੋ ਦੁੱਧ ਦਾ ਟਾਈਮ ਹੋ ਗਿਆ ਮੈਂ ਸੋਚਿਆ ਇਟਸ ਲਾਈਕ ਇਟਸ ਅਪ ਟੂ ਦ ਪੇਰੈਂਟਸ ਹਾਊ ਵੀ ਕੈਨ ਆਕੂਪਾਈਡ ਅ ਕਿਡਸ ਜਿਹੜਾ ਆਪਾਂ ਹੀ ਫੋਨ 'ਤੇ ਲੱਗੇ ਹਾਂ ਤਾਂ ਆਫਕੋਰਸ ਦ ਕਿਡਸ ਕਹਿੰਦਾ ਕਾਪੀ ਐਂਡ ਉਹ ਰਿਲੇਸ਼ਨਸ਼ਿਪ ਵੀ ਨਹੀਂ ਤੁਹਾਡੀ ਬਣਦੀ ਨਹੀਂ ਬਣਦੀ ਇੱਕ ਪਲੱਸ ਆਪਣੇ ਅੱਖਾਂ ਡੈਮੇਜ ਹੁੰਦੀਆਂ ਸਾਰਾ ਸਿਸਟਮ ਹੀ ਖਰਾਬ ਹੋ ਜਾਂਦਾ ਆਪਾਂ ਰੀਅਲਾਈਜ਼ ਨਹੀਂ ਕਰਦੇ ਸੋਰੀ ਸੋ ਹੌਲੀ ਹੌਲੀ ਸਾਰਾ ਕੁਛ ਹੀ ਕਹਿੰਦੇ ਦੇ ਖਤਮ ਹੋ ਰਿਹਾ ਆ ਨੇਚਰ ਤੋਂ ਐਬਸੋਲੂਟਲੀ ਸੋ ਟਾਈਮਿੰਗ ਜਿਹੜੀ ਹੈਗੀ ਕਈ ਵਾਰੀ ਹੁੰਦਾ ਕਿ ਬੱਚਿਆਂ ਨੇ ਜ਼ਰੂਰੀ ਹੁੰਦਾ ਵੀ ਸਰਟਨ ਅਸੈਸਮੈਂਟ ਥਰੂ ਕੰਪਿਊਟਰ ਵਗੈਰਾ ਕਰਨੀ ਬਟ ਆਫਟਰ ਦੈਟ ਵਾਚ ਯੂਰ ਚਿਲਡਰਨ ਕਿ ਵੀ ਉਹ ਕਿੰਨੀ ਕੁ ਦੇਰ ਕੰਪਿਊਟਰ ਜਾਂ ਆਈਪੈਡ ਯੂਜ਼ ਕਰ ਰਹੇ ਨੇ ਥੋੜ੍ਹਾ ਜਿਹਾ ਤੁਸੀਂ ਉਹਨਾਂ ਨੂੰ ਜ਼ਰੂਰ ਆਪਣੇ ਵੱਲ ਖਿੱਚ ਸਕਦੇ ਹੋ ਕਹਿ ਕੇ ਵੀ ਹਾਂ ਇਹ ਚੀਜ਼ਾਂ ਤੁਹਾਡੇ ਲਈ ਚੰਗੀਆਂ ਕਈ ਵਾਰੀ ਬੱਚੇ ਦੂਸਰਿਆਂ ਨੂੰ ਕਾਪੀ ਕਰਦੇ ਹੈਗੇ ਯੰਗ ਜਿਹੜੇ ਛੋਟੇ ਬੱਚੇ ਨੇ ਸਪੈਸ਼ਲੀ ਇਹ ਤਾਂ ਗੱਲ ਹੈਗੀ ਹੈ ਜਿਹੜੇ ਪੇਰੈਂਟਸ ਹੁਣ ਕਾਫੀ ਪੇਰੈਂਟਸ ਨੂੰ ਇੰਨੀ ਇੰਗਲਿਸ਼ ਨਹੀਂ ਆਉਂਦੀ ਹੈਗੀ ਉਹ ਸੋਚਦਾ ਮੇਰਾ ਬੱਚਾ ਹੋਮਵਰਕ ਕਰ ਰਿਹਾ ਆ ਆਪਣੇ ਉਹਨੂੰ ਲਰਨ ਕਰੋ ਕਿ ਤੁਸੀਂ ਆਪਣੇ ਬੱਚੇ ਦੀ ਜਿਹੜਾ ਔਨਲਾਈਨ ਉਹਨੂੰ ਟਰੈਕਿੰਗ ਕਿੱਦਾਂ ਕਰਨੀ ਆ ਕਾਫੀ ਇਹ ਇੱਕ ਵੀਕਨੈਸ ਆ ਬੱਚੇ ਉਹ 'ਚੋਂ 2 ਘੰਟੇ ਗੇਮਸ ਖੇਡਦੇ ਹੁੰਦੇ ਸਿਰਫ 20 ਮਿੰਟਸ ਹੀ ਹੋਮਵਰਕ ਕੀਤਾ ਹੁੰਦਾ ਸੋ ਜਿਹੜਾ ਗੇਮਾਂ ਖੇਡਣ ਵਾਲਾ ਟਾਈਮ ਆ ਇਸ ਇੰਪੋਰਟੈਂਟ ਮੈਂ ਨਹੀਂ ਕਹਿੰਦੀ ਨਿਆਣਿਆਂ ਨੂੰ ਗੇਮਸ ਨਹੀਂ ਖੇਡਣੀਆਂ ਚਾਹੀਦੀਆਂ ਉਹਨਾਂ ਨੂੰ ਦਿਓ ਇਫ ਦੇ ਵਾਂਟ ਪਲੇ ਇਲੈਕਟ੍ਰੋਨਿਕ ਗੇਮਸ ਲੈਟ ਦੈਮ ਡੋਂਟ ਖੇਲ ਦੈਮ ਵਿਚਾਰੇ ਯੂ ਨੋ ਬਟ ਜਸਟ ਲਾਈਕ ਲਿਮਿਟ ਰੱਖੋ ਉਹਨੂੰ ਕਹਿ ਤਾਰਾ ਹੋਮਵਰਕ ਆ ਦੈਨ ਯੂ ਕੈਨ ਪਲੇ ਗੇਮਸ ਹੁਣ ਰੋਡ ਬਲੋਕਸ ਆ ਗਏ ਕਾਫੀ ਔਨਲਾਈਨ ਕਿਡਸ ਲੱਗੇ ਹੋ ਆ ਜਸ ਕੀਪ ਪਲੇਇੰਗ ਕੀਪ ਪਲੇਇੰਗ ਕਿੱਥੇ ਬੈਠੇ ਆ ਦੇ ਕੀਪ ਡੂਇੰਗ ਜਸ ਗਿਵ ਦਮ ਅ ਲਿਮਿਟਸ ਯਾ ਉਹ ਬੱਚਿਆਂ ਦਾ ਫੈਕਟ ਜ਼ਿਆਦਾ ਹੁੰਦਾ ਵੀ ਖਾਣ ਵੇਲੇ ਵੀ ਤੁਹਾਡੇ ਕੋਲ ਫੋਨ ਹੈ ਫੋਨ ਤੇ ਧਿਆਨ ਹੈਗਾ ਯੂ ਡੋਨਟ ਬੋਦਰ ਅਬਾਊਟ ਦ ਫੂਡ ਸੋ ਜਿਹੜੇ ਨਿਊਟ੍ਰੀਸ਼ਨ ਆ ਉਹ ਫਿਰ ਬੱਚਿਆਂ ਦੀ ਹੈਲਥ 'ਤੇ ਵੀ ਇਫੈਕਟ ਪੈਂਦਾ ਕਿਉਂਕਿ
बच्चों का ध्यान राइट न्यूट्रिशन पर नहीं है, जो जंक फूड मिले खा लिया, दे आर नॉट बॉदर 24 आवर कंप्यूटर, जिद उन्होंने इनर मैंटल हैल्थ भी अफेक्ट होंगी है, आईज वगैरह तो होंगे ही हैं बिकॉज दे आर टेकिंग मोर टाइम ऑन अ स्क्रीन। प्लस गेम्स फ्री नहीं है, नाले गेम्स कि फ्री है, हम रोड ब्लॉक्स ही लै लो, कुड़ी काम करती है तो वो न्याणिया ने वह एप्पल पे तो परचेज करी जाते 10 pound 10 pound अफोर्डेंस तगे नहीं, बिल्स तगे ने हाए वो कि काफ़ी महंगी आ, 3 pound की वधिया गेम हायर कर दो न्याणे नू, 3-4 pound की मिल जाती नैटफ्लिक्स से, एनी न्यू मूवी आँदी उन्होंने अट्रैक्ट करो, नवी मूवी आई है लेट देम वॉच मूवी और समथिंग विद यू, यू वॉच विद दैम, आई वॉच ऑल द किड्स मूवीज, मैंने सारे किड्स मूवी मैं देखिया हुई हैं, एंड दे नाइस, आई लाइक द स्टोरीज, कोई इदा गलत गुलत नहीं है, जो आप बच्चों ने बैठ के कोई एडल्ट मूवी देखते, आप काफ़ी बारी एक पंजाबीयत हैगी है, यू नो कल्चर टाइप आ जाता है, थोड़ा पार्टनर बैठा है ज बच्चे बैठे आ, पर थोड़ा एक संग संग भी जाते हैं, सो जो बच्चों के मूवीज है यू हैव नो शेम, पता ही होता, इट्स गोना बी ऑल गुड एंड इट्स फनी एज़ वेल, एंड वो जो होता है सिक्ख्या कुछ ना कुछ मिलती है, मिलती हमेशा Yeah, अपना कुछ टाइम बच्चों की मूवी से सारिया वह कहते एक स्टोरी पर ही बनाई गई हैं, जी आप पुराने जमाने पढ़िया हुई हैं सारिया रेड राइडिंग हुड वाइट स्टोरीज, आई रिमेंबर मेरे बच्चे भी देखते रहे एंड दे स्टिल वी हैव दिस यू नो एक पूरी उन्होंने हिस्ट्री है भी कि फिल्म देखी, आई यूज टू वॉच लाइक द जंगल बॉय व्हेन आई वाज इन इंडिया, जंगल बुक भी सी है ना, जंगल बुक है जंगल बुक सेम स्टोरी इंग्लिश है वो अपनी पंजाबी सी, आई वॉच इट अगेन विद माय डॉटर, आई वाज लाइक गिव सम प्रोग्राम्स यू नो दैट रिमाइंड मी आई नीड टू सी अगेन, सो इट्स जस्ट लाइक अपने ते डिपेंड करता है बच्चों नु, प्लस जो आप हेल्थी खाने सारा कुछ बच्चे अपनी कॉपी करते हैं, ठीक है ना, एब्सोल्युटली बिकॉज वो मिमिकिंग करते हैं कि जो असी कर रहे हैं, एंड असी देखेंगे भी आई सी व्हाट माय मम यूज्ड टू डू एंड आई एम डूइंग दैट नाउ, सो एडल्ट एज च भी असं जाके वेखते हैं भी यह तो मेरी मम्मी करते होंगे सी या मेरी दादी करती होंगी सी, आई गॉट दिस हैबिट, एंड जी हैबिट्स होंगी असी यू नो इनहेरिटिड की होंगी अपने ग्रैंड पेरेंट्स तो या पेरेंट्स तो या जी साडे आले दुआले के लोग होंगे हैं, सो निक्की थोड़ा जहा असं जाणांगे भी जी है स्किन लव एंड जिंक, जिंक जी है साडी बॉडी के कि जरूरी है एंड वो असं कितों की कंज्यूम कर सकते हैं, जिंक्स हैगी है बहुत इंपोर्टेंट है, अगेन एज अ सैड जिंक्स जे हैगी है तो कि कहते होंगे थोड़े बाल आ नेल्स आ अखा आ, सो जिंक्स तो बिना तो नहीं सरना है, बट यू कैन अगेन हैव इट फ्रॉम यू नो ऑल द फैटी एसिड्स एज अ सैड, सो जिंक्स दियाँ टैबलेट्स भी मिल जाए, अगेन डिपेंड करता किन्ने तुसीं एम जी लैनी हैगी आ, काफ़ी लोग जो बाल झड़ते हैं तो कित देख लेंगे थोड़ा टॉपिक वो बाल जिंक्स घट है तो बाल झड़ते हैं, इन्नी हाई स्ट्रेंथ जिंक लैन लग जाते हैं विच इज सो डेंजरस, सो 40 दे कैन डू 2 types of ब्लड टेस्ट होंगे जी, एक दसते जिंक्स वगैरह, एक थोड़े बॉडी न्यूट्रिशन भी दसते अखा आ जाए थोड़े नेल्स आ जाते हैं, पर 40 मैक्सीमम आई वुड गो 40 बट स्टिल कंसल्ट विद योर डॉक्टर, मैं इन्ने के लोग मैं जानते हो निकी मैं आ भी टैबलेट्स लैनी है जो लैके आते हैं, किसी की 5000 स्ट्रेंथ होंगी 10000 स्ट्रेंथ होंगी, जस्ट लाइक एमाजोन ऑर्डर करते हैं ईबे तो ऑर्डर करते हैं, जस्ट लाइक यू डोंट नो व्हाट यू डूइंग टू योरसेल्फ, यू आर हार्मिंग दैट रेदर देन बॉडी भी अपनी हेल्थी हैगी, इनटेक करने बॉडी लगता भी है वो कि आप जैसे पासो नहीं कर रहे हैं, yeah like vitamin c doesn't stay in the body chinna chitta rehna nahi hai, so you have to have every day, so you has to have it every day, it's a cycle hunda hai koi bhi vitamins ya agge main kahi long term li nahi khana hai ka, सो हैव अ लिटल जिदा थोड़े ब्रेक जरूरी आ, सो इज मिनिमम तुसी कहोगे कि 3 months के 1 month 3 months आई वुड से नॉर्मली जे जिदा ज्यादा ही बाल चढ़ते उहदे नाल होर चीज़ां भी जरूरी आ, आप एक सोच लेंगे अपने इंडिया हुण मैनू जिहड़ियां हेयर टैबलेट्स यही आ बस, मैनू होर कुछ नहीं चाहिए, आप गुड़ वाली चाह पी जाने गुड़ से शुगर ही है नहीं, गुड़ खाने नालों बैटर है, आप 2-4 वारी गुड़ वाली चाह ही पी ली वो बेचारा जिंक्स की करूगा जो तुम खाई जाने, एब्सोल्यूटली सो यू नीड बैलेंस, जिद्दां स्लीप इंपोर्टेंट आ, अपने यू नो सराउंडिंग्स एज अ सैड हैप्पीनैस इंपोर्टेंट आ, रिलैक्सिंग म्यूजिक सुनो, सवेरे योगा कर लो, एक टाइम ना बैड जाना सवेरे टाइम ना उठना सब तो ज़्यादा इंपोर्टेंट आ, ताड़ी 25% जिंक्स तो उन्ना ही रिपेयर हो जाती है, सो ट्रू, एंड सवेरे उठ के मैं नहीं कहती भी ब्रश करने तो बिना ही पानी पी लो अपना ब्रश खा लो रिकी भी है, पानी पी के 10 मिनट जरूर मेडिटेट करो, आई यूज टू हेट मेडिटेटिंग,
ਇਹਦੇ ਹਿਸਾਬ ਨਾਲ ਸਾਰਾ ਕੁਛ ਹੀ ਅਕਲ ਆ ਜਾਂਦੀ ਸਾਰਿਆਂ ਨੂੰ ਸਹੀ ਸਾਨੂੰ ਵੀ ਆ ਗਈ ਤੁਹਾਨੂੰ ਵੀ ਆ ਜਾਣੀ ਡੋਂਟ ਯੂ ਵਰੀ ਸੋ ਮੈਡੀਟੇਸ਼ਨ ਇੰਪੋਰਟੈਂਟ ਆ ਹਨਾ ਸੋ 10 ਮਿੰਟ ਹੀ ਸਵੇਰੇ ਰਿਲੈਕਸ ਯੋਰ ਸੈਲਫ ਜਾਂ ਕੋਈ ਵੋਕ ਕਰ ਲਓ ਬਰਡਸ ਨੂੰ ਸੁਣ ਲਓ ਕੁਛ ਵੀ ਆ ਜਸਟ ਹੈਵ ਟਾਈਮ ਟੂ ਯੋਰ ਸੈਲਫ ਇਨ ਦ ਮੋਰਨਿੰਗ ਜਸਟ 10 ਮਿੰਟਸ ਸੋ 10 ਮਿੰਟਸ ਮੇਕ ਅ ਬਿਗ ਡਿਫਰੈਂਟ ਐਂਡ ਇਹਦੇ ਨਾਲ ਹਨਾ ਇੰਨੀ ਕਿ ਥੋੜ੍ਹਾ ਜਿਹਾ ਦੱਸ ਦਿਓ ਵੀ ਜਿਹੜੀ ਹੈਗੀ ਹੈ ਪਰਸਨਲ ਕੇਅਰ ਜਿਹੜੀ ਹੈ ਜਿਹੜੀ ਵਾਲਾਂ ਦੀ ਹੈ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ ਹਾਂਜੀ ਬਿਫੋਰ ਵੀ ਗੋ ਇਨ ਟੂ ਜ਼ਿੰਕ ਐਂਡ ਆਲ ਦੈਟ ਜੇਕਰ ਅਸੀਂ ਆਪਣੇ ਵਾਲਾਂ ਨੂੰ ਨੈਚੁਰਲੀ ਵਾਸ਼ ਵਗੈਰਾ ਕਰੀਏ ਤਾਂ ਉਹ ਵਧੀਆ ਰਹਿੰਦਾ ਐਜ਼ ਆਈ ਸੈਡ ਕਈ ਹੁਣ ਡੇਲੀ ਵਾਸ਼ ਕਰੀ ਜਾਂਦੇ ਆ ਸੋ ਉਹ ਵੀ ਗਲਤ ਆ ਮੈਂ ਕਹਿੰਦੀ ਤੀਜੇ ਕੁ ਦਿਨ ਵਾਲ ਵਾਸ਼ ਕਰ ਲੈਣੇ ਚਾਹੀਦੇ ਆ ਜੀ ਬਿਫੋਰ ਯੂ ਵਾਸ਼ ਯੂ ਕੈਨ ਪੁੱਟ ਸਮ ਓਇਲਸ ਇਨ ਯੋਰ ਹੈਅਰ ਤੁਹਾਡਾ ਕੋਈ ਵੀ ਫੇਵਰਟ ਜਿਹੜਾ ਓਇਲ ਹੈਗਾ ਆ ਸਾਰਿਆਂ ਦੇ ਅਗੇਨ ਸਾਰਿਆਂ ਦੇ ਡਿਫਰੈਂਟ ਵਿਟਾਮਿਨਸ ਮਾਈਨਸ ਮਾਈਨਸ ਆ ਹੁਣ ਕੋਈ ਕਹਿੰਦੇ ਕੋਕੋਨਟ ਓਇਲ ਯੂਜ਼ ਕਰਨਾ ਜਾਂ ਕਈ ਕਹਿੰਦੇ ਆ ਮੈਂ ਜੈਸਮਿਨ ਓਇਲ ਯੂਜ਼ ਕਰਨਾ ਓਨੀਅਨ ਸੀਡ ਕੀ ਵੀ ਯੂਜ਼ ਕਰਨਾ ਹੈਵ ਇਟ ਬਿਫੋਰ ਦੋ ਤਿੰਨ ਘੰਟੇ ਰਹਿਣ ਤੋਂ ਦੈਨ ਵਾਸ਼ ਇਟ ਇੱਕ ਤਾਂ ਇਹ ਪ੍ਰੋਟੈਕਟ ਕਰਦਾ ਜਿਹੜਾ ਮੋਇਸਚਰਾਈਜ਼ਰ ਆਪਾਂ ਪਹਿਲਾਂ ਹੀ ਵਾਲਾਂ 'ਚ ਲਗਾ ਲਿਆ ਇਹ ਪ੍ਰੋਟੈਕਟ ਯੂ ਹੈ ਫਰੋਮ ਸਟਰੋਂਗ ਕੈਮੀਕਲ ਜਿਹੜੇ ਸ਼ੈਂਪੂ 'ਚ ਹੁੰਦੇ ਆ ਐਂਡ ਵਾਲ ਥੋੜ੍ਹੇ ਕਹਿੰਦੇ ਹੈਲਥੀ ਗਲੋ ਵੀ ਲੱਗਦੇ ਆ ਦੈਨ ਯੂ ਡੋਂਟ ਨੀਡ ਟੂ ਪੁੱਟ ਐਨੀਥਿੰਗ ਆਫਟਰ ਸੋ ਗਿਵ ਇਟ ਟੂ ਥਰੀ ਡੇਜ਼ ਵਾਸ਼ ਯੂ ਹੈ ਟੂ ਥਰੀ ਡੇਜ਼ ਦੈਨ ਨੈਚੁਰਲ ਡਰਾਈ ਇਜ਼ ਬੈਟਰ ਇਫ ਦੇ ਕੈਨ ਇਫ ਇਜ਼ ਨੋਟ ਲੈਟ ਇਟ ਡਰਾਈ ਐਟ ਲੀਸਟ 15 ਮਿੰਟ ਡੈਂਪ ਡਰਾਈ ਦੈਨ ਯੂਜ਼ ਬਲੋ ਡਰਾਈ ਕਾਫੀ ਆਪਣੇ ਏਸ਼ੀਅਨ ਆ ਨਾਤਾ ਨਾਲ ਹੀ ਗਿੱਲੇ ਵਾਲ ਬਲੋ ਡਰਾਈ ਦੇ ਤਰੇ ਦੀ ਹੀਟ ਤੇ ਹੀਟ ਹੀਟ ਤੇ ਹੀਟ ਇਟਸ ਸੋ ਬੈਡ ਸੋ ਬੈਡ ਵਾਸ਼ ਕੀਤੇ ਆਪਣੇ ਹੈਜ਼ ਨੂੰ ਪਹਿਲਾਂ ਟਾਵਲ 'ਚ ਕਰ ਲਓ ਜਾਂ ਤਾਂ ਤੁਸੀਂ ਆਪਣਾ ਰੈਸਟ ਕਲੀਨ ਲੈਟ ਇਟ ਆਲ ਏਅਰ ਆਊਟ ਪਾਣੀ ਜ਼ਰੂਰੀ ਨੈਚੁਰਲੀ ਡਰਾਈ ਕਰਨਾ ਬਹੁਤ ਆ ਨਾ ਕਿ ਵਿਦ ਹੀਟ ਹਾਂ ਸੋ ਨੈਚੁਰਲ ਬਰਨ ਕਰਦੇ ਆਪਾਂ ਵਾਲ ਡਰਾਈ ਕਰੋ ਉਹ ਬੈਟਰ ਹੈਗਾ ਬਹੁਤ ਇੰਪੋਰਟੈਂਟ ਆ ਕਿਤੇ ਹੈਅਰ ਡਰੈਸ ਦੇ ਵੀ ਜਾਂਦੇ ਆ ਜੇ ਤੁਹਾਡੇ ਸਿੱਧਾ ਸੈਕਸ਼ਨ ਕਰਕੇ ਗਿੱਲੇ ਵਾਲਾਂ ਅਤੇ ਬਲੋ ਡਰਾਈ ਲਾਏ ਵੈਰੀ ਰੋਂਗ ਆ ਉਹਨਾਂ ਨੂੰ ਵੀ ਦੱਸੋ ਕਿ ਆਪਣਾ ਹੈਵ ਅ ਰਫ ਡਰਾਈ ਮਾ ਹੈ ਫਸਟ ਰਫ ਡਰਾਈ ਕਰਦਾ ਤੁਹਾਡਾ ਹੈਅਰ ਡਰੈਸਰ ਪਹਿਲਾਂ ਦੈਨ ਜੋ ਡੈਂਪ ਵਾਲ ਹੁੰਦੇ ਫਿਰ ਉਹਨਾਂ 'ਤੇ ਕੋਈ ਪ੍ਰੋਡਕਟ ਇੱਕ ਤਾਂ ਡੈਂਪ ਵਾਲਾਂ 'ਤੇ ਵੀ ਪ੍ਰੋਡਕਟ ਜਿਹੜੇ ਸਟਰੋਂਗ ਪ੍ਰੋਡਕਟਸ ਲਾਉਣੇ ਬਹੁਤ ਮਾੜੇ ਆ ਇੰਨੇ ਆਪਾਂ ਔਨਲਾਈਨ ਪ੍ਰੋਡਕਟ ਖਰੀਦਦੇ ਹਾਂ ਆਪਾਂ ਜਿੱਦ ਕਰਲੀ ਵਾਲਾ ਕਹਿਣਾ ਉਹਨੇ ਵਾਲ ਸਿੱਧੇ ਹੋ ਜਾਂਦੇ ਆ ਉਹ ਜੇ ਇੱਕਦਮ ਵਾਲ ਸਿੱਧੇ ਕਰ ਰਿਹਾ ਪ੍ਰੋਡਕਟ ਕਿੰਨਾ ਸਟਰੋਂਗ ਹੋਗਾ ਸੋਚਿਆ ਕਦੀ ਐਬਸੋਲੂਟਲੀ ਠੀਕ ਹੈ ਨਾ ਕੋਈ ਕੈਮੀਕਲ ਹੀ ਜਿਹੜਾ ਵਾਲ ਇੱਕਦਮ ਸਿੱਧੇ ਕਰ ਰਿਹਾ ਆ ਸੋ ਜਿਸ ਲਾਈਕ ਕੀ ਵੀ ਤੁਹਾਡੇ ਕੋਲ ਹੈਗਾ ਮੈਂ ਕਹਿੰਦੀ ਉਹਨੂੰ ਮੇਨਟੇਨ ਕਰੋ ਜੇ ਕਰਲੀ ਵਾਲਾਂ ਵਾਲਾ ਤੋਂ ਕਹਿੰਦਾ ਮੈਂ ਸਮੂਦਨਿੰਗ ਆਹ ਕਰਾਉਣਾ ਯੇ ਵੋ ਸੋ ਜਿਸ ਲਾਈਕ ਕੀ ਹੈਗਾ ਉਹਨੂੰ ਮੇਨਟੇਨ ਕਰੋ ਨਾਈਸਲੀ ਪੈਡ ਡਰਾਈ ਕਰੋ ਆਪਣੇ ਡੰਪ ਡਰਾਈ ਕਰਕੇ ਦੈਨ ਇਫ ਯੂ ਕੈਨ ਲੀਵ ਇਟ ਨੈਚੁਰਲ ਦੈਟਸ ਫਾਈਨ ਇਫ ਯੂ ਨੀਡ ਟੂ ਟੇਕ ਦ ਫ੍ਰਿਜ਼ ਅਵੇ ਬਲੋ ਡਰਾਈ ਇਟ ਜਦੋਂ ਨੀਅਰਲੀ 5% ਹੈ ਬੈਠਿਆ ਜਸਟ 5% ਡੈਂਪ ਆ ਵਾਲਾਂ ਦੇ ਵਿੱਚ ਇਸ ਯੂਰ ਹੈਅਰ ਨੈਵਰ ਗੈਟ ਡੈਮੇਜ ਜਿੰਨੇ ਹੈਗੇ ਉਨੇ ਹੀ ਰਹੋਗੇ ਬਾਜੂਗੇ ਤਾਂ ਵੀ ਉਹ ਮੇਰਾ ਪ੍ਰੋਮਿਸ ਨਹੀਂ ਹੈਗਾ ਬਾਕੀ ਜੀਨਸ ਵੀ ਹੁੰਦੇ ਆ ਬਟ ਆਪਾਂ ਚੇਂਜ ਕਰ ਸਕਦੇ ਹਾਂ ਆਪਾਂ ਨੂੰ ਨਹੀਂ ਪਤਾ ਹੁਣ ਜੇ ਆਪਣੇ ਜੀਨਸ ਆ ਆਪਣੇ ਮੰਮ ਦੇ ਚੱਲ ਵਾਲ ਹੈ ਨਹੀਂ ਸੀ ਕੀ ਪਤਾ ਉਹਨੂੰ ਨੌਲੇਜ ਹੈ ਨਹੀਂ ਸੀ ਜਿਹੜੀ ਹੁਣ ਆਪਾਂ ਨੂੰ ਨੌਲੇਜ ਆ ਠੀਕ ਹੈ ਯਾ ਦੈਟਸ ਸੋ ਟਰੂ ਮੈਂ ਅੱਗੇ ਵੀ ਕਿਹਾ ਸੀਗਾ ਵੀ ਕੈਨ ਚੇਂਜ ਇਟ ਵੀ ਕੈਨ ਚੇਂਜ ਮੈਂ ਅੱਗੇ ਵੀ ਕਿਹਾ ਮੇਰੇ ਮੰਮ ਦੇ ਇੰਨੇ ਵਾਲ ਹੈ ਨਹੀਂ ਸੀਗੇ ਮੇਰੇ ਨਾਈਸ ਥਿਕ ਵਾਲ ਆ ਮੇਰੇ ਮੰਮ ਦੇ ਦੰਦ ਇੰਨੇ ਹੈ ਨਹੀਂ ਸੀਗੇ ਕਾਫੀ ਯੰਗ ਏਜ ਉਹਨਾਂ ਦੇ ਡੈਂਟ ਉਹ ਪ੍ਰੋਬਲਮ ਆ ਗਈ ਸੀ ਸਾਰੇ ਫੇਕ ਦੰਦ ਸੀਗੇ ਇਨ ਮਾਈ ਏਜ ਠੀਕ ਹੈ ਨਾ ਮੇਰੇ ਦੰਦ ਆਪਣੇ ਇਕੱਲਾ ਇਕੱਲਾ ਦੰਦ ਹੈਲਥੀ ਆ ਆਪਣੀ ਡਾਇਟਿੰਗ ਤਾਂ ਬਹੁਤ ਇੰਪੋਰਟੈਂਟ ਆਪਣੇ ਹੁਣ ਨੌਲੇਜ ਆ ਦੀ ਆ ਆਪਣੇ ਕੋਲ ਸਿਸਟਮ ਇੰਨਾ ਵਧੀਆ ਆ ਗਿਆ ਆ ਵੀ ਕੈਨ ਇੰਪਰੂਵ ਐਨੀਥਿੰਗ ਸੋ ਟਰੂ ਸੋ ਜਿਹੜੀ ਹੈਗੀ ਆ ਹੇਅਰ ਇੱਕ ਤਾਂ ਜਿਹੜੇ ਹੇਅਰ ਕੇਅਰ ਇਜ਼ ਵੈਰੀ ਇੰਪੋਰਟੈਂਟ ਆਪਣੇ ਵਾਲਾਂ ਨੂੰ ਵਾਸ਼ ਕਰਨਾ ਫਿਰ ਅਸੀਂ ਅੰਦਰ ਕੁਛ ਲਿਜਾਈਏ ਐਜ਼ ਅ ਨਿਊਟ੍ਰੀਸ਼ਨ ਹਾਂਜੀ ਉਹ ਫਿਰ ਜ਼ਿਆਦਾ ਵਰਕਆਊਟ ਹੁੰਦਾ ਵੈਨ ਯੂ ਵਾਂਟ ਮੋਰ ਥਿਕਰ ਹੇਅਰ ਲਾਈਕ ਨਿੱਕੀ ਅਤੇ ਉਹ ਉਹਦੇ ਨਾਲ ਨਾਲ ਜਿਹੜੀ ਆਊਟਰ ਕੇਅਰ ਜਿਹੜੀ ਹੈਗੀ ਆ ਐਜ਼ ਸਪਲੀਮੈਂਟਸ ਹੋ ਗਈ ਆ ਉਹ ਫਿਰ ਐਂਡ ਦੇ ਵਿੱਚ ਆ ਜਾਂਦੇ ਆ ਬਟ ਇਨਰ ਐਂਡ ਜਿਹੜੀ ਨੈਚੁਰਲ ਤੁਸੀਂ ਆਪਣੀ ਹੇਅਰ ਕੇਅਰ ਕਰਨੀ ਹੈ ਉਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈਗੀ ਸੋ ਅੱਜ ਕੱਲ੍ਹ ਜਿਹੜੇ ਐਸਿਡ ਵਗੈਰਾ ਜਿਹੜਾ ਆਪਾਂ ਫੇਸ 'ਤੇ ਲਗਾਉਂਦੇ ਆ ਉਹਦੇ ਬਾਰੇ ਥੋੜ੍ਹੀ ਜਿਹੀ ਇਨਫੋਰਮੇਸ਼ਨ ਤੁਸੀਂ ਕਹਿੰਦੇ ਸੀ ਵੀ ਸ਼ੇਅਰ ਕਰਨੀ ਸੀ ਹਾਂਜੀ ਕਾਫੀ ਆਪਣੇ ਤੁਸੀਂ ਕਹਿੰਦੇ ਸੀ ਹਾਇਲੋਰੋਨਿਕ ਐਸਿਡ ਉਹ ਕਾਫੀ ਹੁਣ ਇੰਡੀਅਨਸ ਖਰੀਦਣ ਲੱਗ ਪਏ ਆਪਣੇ ਇੰਡੀਆ 'ਚ ਬਹੁਤ ਚੱਲਦੇ ਉੱਥੇ ਪਤਾ ਨਹੀਂ ਉਹਨੂੰ ਕੀ ਕਹਿੰਦੇ ਆ ਐਕਟੀਵੇਟਰ ਐਸਿਡ ਕਹਿੰਦੇ ਇੰਡੀਆ ਵਿੱਚ ਡਿਫਰੈਂਟ ਨੇਮ ਦਿੱਤਾ ਹੋਇਆ ਹੈ ਸੋ ਐਵਰੀਬਾਡੀ ਹੈਜ਼ ਡਿਫਰੈਂਟ ਪਰ ਸੇਮ ਹਾਂ ਐਕਟੀਵੇਟਰ ਸੇਮ ਹੀ ਆ ਉਹਦੀ ਜਿਹੜੀ ਕਨਸਟ੍ਰੇਸ਼ਨ ਆ ਉਹ ਇੰਨੀ ਕੁ ਸਟਰੋਂਗ ਆ ਨਾ ਮੈਂ ਹੁਣ ਐਕਚੁਲੀ ਜਦੋਂ ਮੈਂ ਇੰਡੀਆ ਗਈ ਸੀ ਸਾਲਨ ਓਪਨਿੰਗ ਸੀਗੀ ਸਾਲਨ ਓਪਨਿੰਗ 'ਤੇ ਆਪਾਂ ਗਏ ਸੀਗੇ ਹਾਂਜੀ ਅਤੇ ਮੈਂ ਬੋਟਲ ਚੱਕ ਕੇ ਦੇਖੀ ਉੱਥੇ 3% ਉਹਦੀ ਕਨਸਟ੍ਰੇਸ਼ਨ ਸੀ ਤਾਂ ਜਿਹੜਾ ਕੋਈ ਵੀ ਐਸਿਡ ਆਪਾਂ ਲੈਣਾ ਆ ਇੱਕ 1-2% ਇਜ਼ ਮੋਰ ਦੈਨ ਇਨਫ ਸਪੈਸ਼ਲੀ ਇਸ ਕੰਟਰੀ ਵਿੱਚ ਇੱਕ ਤਾਂ ਆਪਾਂ ਨੂੰ ਗਰਮੀ ਨਹੀਂ ਪਸੀਨਾ ਨਹੀਂ ਆਉਂਦਾ ਹੈਗਾ ਹਾਂਜੀ ਇੰਨੀ ਹੀਟ ਆ ਸਾਰਾ ਕੁਛ ਕੀ ਕਹਿੰਦੇ ਹੁੰਦੇ ਆ ਇੰਡੀਆ ਵਿੱਚ ਓਲਰੇਡੀ ਨੈਚੁਰਲੀ ਮੋਇਸਚਰ ਇੱਥੇ ਇੰਨੀ ਠੰਡ ਹੁੰਦੀ ਹੈ ਸਾਰਾ ਕੁਛ ਓਲਰੇਡੀ ਡਰਾਈ ਆ ਆਪਾਂ ਨੂੰ ਮੋਇਸਚਰਾਈਜ਼ਰ ਹੱਥਾਂ ਪੈਰਾਂ 'ਤੇ ਵਾਰ ਵਾਰ ਲਾਉਣਾ ਪੈਂਦਾ ਇੱਕ ਜਦੋਂ ਆਪਾਂ ਡਰਾਈ ਸਕਿਨ 'ਤੇ ਕੋਈ ਵੀ ਸੀਰਮ ਲਾ ਲੈਂਦੇ ਕੋਈ ਵੀ ਐਸਿਡ ਜਿਹੜੇ ਪੀਲਰਸ ਆ ਕੋਈ ਵੀ ਐਕਸਫੋਲੇਟਿੰਗ ਐਸਿਡ ਆ ਕੁਛ ਵੀ ਆਪਾਂ ਡਰਾਈ ਸਕਿਨ 'ਤੇ ਨਹੀਂ ਲਾਉਣਾ ਹੈਗਾ ਵਾਸ਼ ਯੂਰ ਫੇਸ ਫੇਸ ਥੋੜ੍ਹਾ ਵੈਟ ਹੋਣਾ ਚਾਹੀਦਾ
ਕੋਈ ਪ੍ਰੋਡਕਟ ਲਾਉਣਾ ਨੂੰ ਆਪਾਂ ਸਿਰਫ ਲਾਉਣਾ ਨਹੀਂ ਪੁਸ਼ ਕਰਨਾ ਆ ਯੂ ਹੈਵ ਟੂ ਟੈਪ ਲਾਈਕ ਅ ਟੈਪਿੰਗ ਥੋੜੀ ਜਸਟ ਪੁਸ਼ ਇਟ ਇਨ ਯੂਰ ਸਕਿਨ ਜਿੱਦਾਂ ਮੈਂ ਕਹਿੰਦੀ ਨਹੀਂ ਫਾਊਂਡੇਸ਼ਨ ਵੀ ਯੂ ਹੈਵ ਟੂ ਪੁਸ਼ ਇਟ ਇਨ ਵਿਦ ਦ ਡੈਂਪ ਵਟਐਵਰ ਬਿਊਟੀ ਬਲੈਂਡਰ ਹਾਂਜੀ ਕੋਈ ਵੀ ਐਸਿਡ ਆ ਯੂ ਹੈਵ ਟੂ ਪੁਸ਼ ਇਟ ਇਨ ਯੂਰ ਸਕਿਨ ਉਦੋਂ ਬਾਅਦ ਉਹਨੂੰ ਲੋਕ ਇਨ ਕਰਨਾ ਬਹੁਤ ਇੰਪੋਰਟੈਂਟ ਆਪਾਂ ਲੋਕ ਨਹੀਂ ਕਰਦੇ ਕੋਈ ਵੀ ਤੁਹਾਡਾ ਫੇਵਰਟ ਮੋਇਸਚਰਾਈਜ਼ਰ ਆ ਕੁਛ ਵੀ ਉਹਨੂੰ ਲੋਕ ਇਨ ਕਰਨਾ ਬਹੁਤ ਜ਼ਿਆਦਾ ਇੰਪੋਰਟੈਂਟ ਆ ਲੈਟ ਇਟ ਗੋ ਡਰਾਈ ਦੈਨ ਯੂ ਰੈਡੀ ਟੂ ਵੇਅਰ ਯੂਰ ਮੇਕਅਪ ਉਹ ਕੀ ਵੀ ਤੁਸੀਂ ਐਸ ਪੀ 30 ਜਾਂ 50 ਯੂਜ਼ ਕਰਦੇ ਆ ਰੈਸਟ ਆਫ ਦ ਡੇ ਪਰ ਜਿਹੜਾ ਲੋਕ ਇਨ ਕਰਨਾ ਐਸਿਡ ਨੂੰ ਬਹੁਤ ਇੰਪੋਰਟੈਂਟ ਆ ਵੀ ਡੋਂਟ ਲੋਕ ਇਨ ਵੀ ਡੋਂਟ ਚੀਜ਼ ਦਾ ਉਹੀਓ ਫਾਇਦਾ ਜੇਕਰ ਅਸੀਂ ਡਰਾਈ ਆ ਦੋ ਤਿੰਨ ਡ੍ਰੌਪਸ ਪਾਈਆਂ ਐਸਿਡ ਦੀਆਂ ਆਪਾਂ ਬਸ ਡਰਾਈ ਫੇਸ 'ਤੇ ਉਹਨੂੰ ਕਰ ਦਿੰਦੇ ਹਾਂ ਦੱਸ ਇਟ ਆਪਾਂ ਕਹਿੰਦੇ ਸਕਿਨ ਬਹੁਤ ਡਰਾਈ ਆ ਇਟ ਡਜ਼ ਨੋਟ ਵਰਕ ਤੁਸੀਂ ਦੇਖੋਗੇ ਪਲੰਪ ਹੋ ਗਈ ਤੁਹਾਡੀ ਸਕਿਨ ਸੋ ਵਾਸ਼ ਯੋਰ ਫੇਸ ਲੀਵ ਏ ਮੋਇਸਚਰਾਈਜ਼ ਫਿਊ ਡ੍ਰੌਪ ਆਫ ਐਨੀ ਐਸਿਡ ਯੂ ਵਾਂਟ ਐਨੀ ਐਕਟੀਵੇਟਰ ਯੂ ਵਾਂਟ ਪੁਸ਼ ਇਟ ਇਨ ਮਸਾਜ ਇਟ ਪੁਸ਼ ਇਟ ਇਨ ਦੈਨ ਲੋਕ ਇਟ ਵਿਦ ਐਨੀ ਮੋਇਸਚਰ ਲੈ ਗੋ ਡਰਾਈ ਤੁਹਾਡਾ ਕੋਈ ਵੀ ਮੋਇਸਚਰਾਈਜ਼ਰ ਉਹਨਾਂ ਕੀ ਕਹਿੰਦੇ ਹੁੰਦੇ ਆ ਲੋਕ ਇਨ ਜ਼ਰੂਰੀ ਆ ਐਂਡ ਨੈਚੁਰਲ ਡਰਾਈਜ਼ ਐਂਡ ਫੇਕ ਪ੍ਰੋਡਕਟ ਬਹੁਤ ਆਏ ਆ ਪਰ ਸੋ ਇੰਨੇ ਫੇਕ ਪ੍ਰੋਡਕਟਸ ਆਏ ਆ ਸੋ ਮੇਕ ਸ਼ੋ ਜਿਹੜਾ ਗੁੱਡ ਤੁਹਾਡਾ ਐਸਿਡ ਹੋਣਾ ਆ ਇਟ ਕੋਸਟ ਯੂ ਅਬਾਊਟ 28 to 29 pounds ਜੇ ਤੁਹਾਨੂੰ ਕੋਈ 5 pound ਦਾ ਜਾਂ 6 pound ਦਾ 7 pound ਦਾ ਈਬੇ ਤੋਂ ਜਾਂ ਐਮਾਜ਼ੋਨ ਤੋਂ ਮਿਲਦਾ ਆ 100% ਫੇਕ ਪ੍ਰੋਡਕਟ ਜਿਹੜਾ ਓਰਿਜਨਲ ਐਸਿਡਸ ਹੁੰਦੇ ਆ ਉਹਦੇ ਵਿੱਚ ਕੋਈ ਸਮੈਲ ਨਹੀਂ ਹੁੰਦੀ ਦੇ ਹੈਵ ਨੋ ਸਮੈਲ ਉਹਨਾਂ ਸਿਰਫ ਕੈਮੀਕਲੀ ਜੀ ਸਮੈਲ ਹੋ ਗਈ ਇੱਕ ਕਲੀਅਰ ਰੰਗ ਦੇ ਹੁੰਦੇ ਆ ਇਟਸ ਲਾਈਕ ਵੋਟ ਆ ਜਿਹੜੇ ਫੇਕ ਪ੍ਰੋਡਕਟਸ ਹੁੰਦੇ ਆ ਦੇ ਹੈਵ ਲਿਟਲ ਟਿੰਟ ਇਨ ਦੈਮ ਉਹਨਾਂ 'ਚ ਕੋਈ ਥੋੜ੍ਹੇ ਮੋਟੇ ਕਲਰ ਪਾਏ ਹੁੰਦੇ ਆ ਉਹਨਾਂ 'ਚ ਥੋੜ੍ਹਾ ਜਿਹਾ ਪਰਫਿਊਮ ਪਾ ਦਿੰਦੇ ਆ ਸਮੈਲ ਵਧੀਆ ਹੋ ਗਈ ਪਰ ਆਪਾਂ ਸੋਚਦੇ ਦੀ ਸਮੈਲ ਬਹੁਤ ਸੋਹਣੀ ਆ ਆਹ ਪ੍ਰੋਡਕਟ ਸਭ ਤੋਂ ਵਧੀਆ ਦੀ ਤਾਂ ਸਮੈਲ ਬਹੁਤ ਨਾਈਸ ਆ ਕਈ ਹੁਣ ਆਪਾਂ ਫੇਕ ਪ੍ਰੋਡਕਟ ਹੀ ਲੈਣ ਗਏ ਜੀ ਉਹਦੀ ਸਮੈਲ ਬਹੁਤ ਸੋਹਣੀ ਆ ਜਦੋਂ ਆਪਾਂ ਨੂੰ ਓਰਿਜਨਲ ਪ੍ਰੋਡਕਟ ਮਿਲਦਾ ਆਪਾਂ ਸੋਚਦੇ ਉਹ ਫੇਕ ਪ੍ਰੋਡਕਟ ਆ ਆਪਾਂ ਉਹਨੂੰ ਸ਼ੈਲਫ ਤੋਂ ਹਟਾ ਦਿੰਦੇ ਹਾਂ ਹੈਨਾ ਇਟ ਇਜ਼ ਰਾਈਟ ਯੂ ਆਰ ਐਬਸੋਲੂਟਲੀ ਰਾਈਟ ਬਿਕੋਜ਼ ਅਸੀਂ ਪਹਿਲੇ ਵੇਖਦੇ ਹਾਂ ਵੀ ਹਾਂ ਇਹ ਸਮੈਲ ਤਾਂ ਹੈ ਨਹੀਂ ਇੱਕ ਹੈਗਾ ਆ ਇੱਕ ਹੋਰ ਹਾਈਲੂ B5 ਸੀਰਮ ਇਜ਼ ਵੈਰੀ ਇੰਪੋਰਟੈਂਟ ਉਹ 'ਚ 2% ਹਾਇਲੋਰਨਿਕ ਐਸਿਡ ਆ ਇਜ਼ ਰੀਲੀ ਗੁੱਡ ਉਹ ਬੈਸਟ ਵਨ ਆ ਤੁਸੀਂ ਗੂਗਲ ਵੀ ਕਰ ਸਕਦੇ ਆ ਬਟ ਕਾਫੀ ਹੋਰ ਵੀ ਚੀਜ਼ਾਂ ਸ਼ੈਲਫ 'ਤੇ ਕਿਤੇ ਵੀ ਜਾਣਾ ਤੁਸੀਂ ਕੈਮਿਸਟ 'ਤੇ ਵੀ ਮਿਲਦੇ ਆ ਪ੍ਰੋਡਕਟ ਦੀ ਆਪਾਂ ਦੇਖਣੀ ਉੱਥੇ ਕੋਨਸਟਰੇਸ਼ਨ ਕਿੰਨੀ ਐਸਿਡ ਦੀ ਮੇਕ ਸ਼ੋ ਇਜ਼ ਅੰਡਰ 2 ਜੇ 3+ ਤੁਸੀਂ ਲੈਂਦੇ ਵੀ ਆ ਇਟ ਡਜ਼ ਡਰਾਈ ਯੋਰ ਸਕਿਨ ਆਊਟ ਇਟ ਕੁਡ ਈਵਨ ਬਰਨ ਯੋਰ ਸਕਿਨ ਸਪੈਸ਼ਲੀ ਜਿਹੜੇ ਹੁਣ ਕੈਮੋਥੈਰੇਪੀ ਦੇ ਥਰੂ ਜਾਂਦੇ ਆ ਆਪਾਂ ਕੈਂਸਰ ਦੇ ਟ੍ਰੀਟਮੈਂਟ ਕਰਾ ਰਹੇ ਹਾਂ ਉਹਨਾਂ ਨੂੰ ਮੈਂ 1% ਵੀ ਨਹੀਂ ਰੈਕਮੈਂਡ ਕਰਦੀ ਡੂ ਨੋਟ ਯੂਜ਼ ਐਨੀ ਐਸਿਡਸ ਔਨ ਯੋਰ ਫੇਸ ਔਰ ਐਨੀ ਸਕਿਨ ਉਹ ਤੁਹਾਡੇ ਡੈਮੇਜ ਹੀ ਕਰਦਾ ਬੋਡੀ ਬਿਕੋਜ਼ ਕੀਮੋਥੈਰੇਪੀ ਜੇ ਤੁਸੀਂ ਹੈਲਥੀ ਆ ਇਮਿਊਨ ਸਿਸਟਮ ਬਹੁਤ ਇੰਪੋਰਟੈਂਟ ਆ ਜੇ ਤੁਹਾਡਾ ਇਮਿਊਨ ਸਿਸਟਮ ਆ ਸਟਰੋਂਗ ਹੈ ਨਾ ਯੂ ਕਿਲ ਆਲ ਯੋਰ ਵਾਇਰਸ ਫਰੋਮ ਯੋਰ ਬੋਡੀ ਤੁਹਾਡੇ ਕੋਈ ਬੈਕਟੀਰੀਆ ਸੀ ਆਪਾਂ ਉਹਨਾਂ ਨੂੰ ਕਿਲ ਕਰ ਰਹੇ ਹਾਂ ਜਿਹੜਾ ਆਪਾਂ ਹੈਲਥੀ ਐਂਟੀ ਆਕਸੀਡੈਂਟ ਫਰੂਟ ਖਾਂਦੇ ਵੀ ਹਾਂ ਫੂਡ ਖਾਂਦੇ ਵੀ ਹਾਂ ਉਹ ਆਪਣੀ ਬੋਡੀ ਨੂੰ ਇਮਿਊਨ ਸਿਸਟਮ ਨੂੰ ਸਟਰੋਂਗ ਕਰਦਾ ਆ ਜੇ ਆਪਣਾ ਇਮਿਊਨ ਸਿਸਟਮ ਸਟਰੋਂਗ ਹੈ ਆਪਾਂ ਬੋਡੀ ਦੇ ਬੈਕਟੀਰੀਆ ਸਕਿਲ ਕਰਦੇ ਹਾਂ ਬੋਡੀ ਦੇ ਹੁਣ ਬੈਕਟੀਰੀਆ ਸੀ ਕਿਲ ਹੋ ਗਿਆ ਆਪਾਂ ਨੂੰ ਬਿਮਾਰੀਆਂ ਘੱਟ ਲੱਗੂਗੀਆਂ ਆਪਣੀ ਹੈਲਥੀ ਸਕਿਨ ਨੇ ਆਪਾਂ ਕਿਹੜਾ ਮਾਜੀ ਸੀਰਮ ਵੀ ਯੂਜ਼ ਕਰ ਸਕਦੇ ਹਾਂ ਕਿੰਨੇ ਬੈਨੀਫਿਟ ਆ ਚੰਗਾ ਇੱਕ ਖਾਣ ਦੇ ਨਾਲ ਸੋ ਨਿਊਟ੍ਰੀਸ਼ਨ ਦਾ ਸਵਾ ਵੀ ਸਹੀ ਕਿ ਨਿਊਟ੍ਰੀਸ਼ਨ ਫੋਰ ਬਿਊਟੀ ਬਿਊਟੀ ਨਿਊਟ੍ਰੀਸ਼ਨ ਦੇ ਨਾਲ ਜੁੜੀ ਹੋਈ ਹੈ ਜੁੜੀ ਹੋਈ ਆ 100% ਅੱਗੇ ਵੀ ਕਹਿੰਦੀ ਹੁੰਦੀ ਆ ਕਿ ਵੋ ਲਿਆਓ ਕਲੀਨ ਆ ਉੱਥੇ ਜਿੱਦਾਂ ਮਰਜ਼ੀ ਉਹਨੂੰ ਪੇਂਟ ਕਰ ਦਿਓ ਅਤੇ ਪੇਂਟਿੰਗ ਡੰਗ ਦਿਓ ਕੁਛ ਵੀ ਕਰ ਦਿਓ ਇਸ ਲੁਕਸ ਨਾਈਸ ਉਹਨੂੰ ਕਿੱਦਾਂ ਮਰਜ਼ੀ ਆਪਾਂ ਡੈਕੋਰੇਟ ਕਰ ਸਕਦੇ ਹਾਂ ਇੱਕ ਵੋਲ ਤਾਂ ਹੁਣ ਇੰਨੇ ਉਹ ਠੱਬੇ ਪਏ ਆਪਾਂ ਪਹਿਲਾਂ ਉਹਨੂੰ ਫਿਲਰ ਕਰਾਂਗੇ ਸਕੀਮਿੰਗ ਕਰਾਂ ਕਿੰਨਾ ਕੰਮ ਆ ਆਪਾਂ ਬੋਡੀ ਨੂੰ ਡੈਮੇਜ ਕਰ ਲੈਣਾ ਠੀਕ ਹੈ ਨਾ ਸੋ ਟਰੂ ਸੋ ਲੁੱਕ ਆਫਟਰ ਯੋਰ ਬੋਡੀ ਇਮਿਊਨ ਸਿਸਟਮ ਸਟਰੋਂਗ ਹੈ ਅਤੇ ਸੀਰਮ ਜਿਹੜੇ ਲੈਣੇ ਆ 2% ਤੋਂ ਐਸਿਡ ਜ਼ਿਆਦਾ ਨਹੀਂ ਹੋਣਾ ਚਾਹੀਦਾ ਉਹਦੀ ਕੋਨਸਟਰੇਸ਼ਨ ਘੱਟ ਹੋਣੀ ਚਾਹੀਦੀ ਆ ਸੋ ਲੁੱਕ ਇਨ ਟੂ ਦ ਪ੍ਰੋਡਕਟ ਰੀਡ ਦ ਰਿਵਿਊਜ਼ ਬਿਫੋਰ ਯੂ ਬਾਏ ਪ੍ਰੋਡਕਟ ਐਂਡ ਮੇਕ ਸ਼ੋਰ ਯੂ ਨੋ ਹਾਊ ਟੂ ਯੂਜ਼ ਪ੍ਰੋਡਕਟਸ ਕਈ ਹੁਣ ਮੈਨੂੰ ਇਹ ਵੀ ਬਹੁਤ ਪੁੱਛਦੇ ਆ ਕਦੋਂ ਯੂਜ਼ ਕਰੀਏ ਯਾ ਦੈਟਸ ਦ ਮੇਨ ਥਿੰਗ ਆਪਾਂ ਗੱਲ ਕਰ ਰਹੇ ਸੀ ਵੀ ਕਈ ਵਾਰੀ ਪਤਾ ਨਹੀਂ ਹੁੰਦਾ ਕਿ ਕਿਹੜਾ ਰਾਈਟ ਟਾਈਮ ਹੈ ਸਵੇਰੇ ਤਾਂ ਬਹੁਤ ਜ਼ਿਆਦਾ ਇੰਪੋਰਟੈਂਟ ਆ ਯੂਜ਼ ਕਰਨਾ ਬਟ ਤੁਸੀਂ ਰਾਤ ਨੂੰ ਵੀ 2 ਵਾਰੀ ਵੀ ਯੂਜ਼ ਕਰਦੇ ਥੋੜ੍ਹੀ ਕੋਈ 60+ ਏਜ ਆ ਜਾਂ ਜ਼ਿਆਦੀਆਂ ਹੀ ਰਿੰਕਲਸ ਆ ਗਈਆਂ ਆ ਆਪਾਂ ਟੂ ਲੇਟ ਛੱਡਤਾ ਆਪਾਂ ਕਦੀ ਆਪਣੀ ਸਕਿਨ ਦੀ ਲੁੱਕ ਆਫਟਰ ਹੀ ਨਹੀਂ ਕੀਤੀ ਕਈ ਵਾਰੀ ਫੈਮਿਲੀ ਸਿਚੁਏਸ਼ਨ ਹੋ ਜਾਂਦੀ ਆ ਕਿ ਆਪਾਂ ਟਾਈਮ ਹੀ ਨਹੀਂ ਮਿਲਦਾ ਆਪਣੇ ਇੰਨਾ ਕੁ ਬਹੁਤ ਗੋ ਥਰੂ ਲੋਕ ਜਾਂਦੇ ਆ ਕਾਫੀ ਸਟੋਰੀਜ਼ ਮੈਂ ਸੁਣਦੀ ਹਾਂ ਪਰ ਜੇ ਹੁਣ ਤੁਹਾਡੇ ਕੋਲ ਟਾਈਮ ਆ ਗਿਆ ਆ ਲੁੱਕ ਆਫਟਰ ਯੋਰ ਸੈਲਫ ਤੁਸੀਂ 3% ਵੀ ਯੂਜ਼ ਕਰ ਸਕਦੇ ਹਾਂ ਮੇਕ ਸ਼ੋਰ ਯੂਜ਼ ਅ ਗੁੱਡ ਮੋਇਸਚਰਾਈਜ਼ਰ ਟੂ ਲੋਕ ਇਨ ਦ ਐਸਿਡ ਡੋਂਟ ਜਸਟ ਲੀਵ ਇਟ ਔਨ ਇਟਸ ਓਨ ਫਿਰ ਆਪਣੀ ਸਕਿਨ ਡਰਾਈ ਜ਼ਿਆਦਾ ਹੋ ਜਾਂਦੀ ਹੈ ਇਹ ਤੁਹਾਨੂੰ ਬੋਟੌਕਸ ਦਾ ਇਫੈਕਟ ਦਊਗਾ ਜੇ ਤੁਸੀਂ ਯੂਜ਼ ਵੈਟ ਸਕਿਨ 'ਤੇ ਕਰੋਗੇ ਨਾ ਗਿਵ ਯੂ ਆਈ ਡੋਂਟ ਯੂਜ਼ ਇਟ ਬਿਕੋਜ਼ ਆਈ ਡੋਂਟ ਨੀਡ ਇਟ ਯੈਟ ਬਟ ਇਸ ਆਈ ਵਿਲ ਇਫ ਆਈ ਨੀਡ ਇਟ ਟੂ ਹੈ ਨਾ ਇੱਕ ਬੂਸਟਰ ਵੀ ਮਿਲ ਜਾਂਦੇ ਆ ਬਟ 250 pound ਹੁੰਦਾ ਯੂ ਕੈਨ ਹੈਵ 16 or 18 points ਔਨ ਯੋਰ ਫੇਸ ਇੰਜੈਕਟ ਫੇਸੀਅਲ ਇੰਜੈਕਸ਼ਨ ਹੁੰਦੇ ਆ ਉਹ ਕੋਲੇਜਨ ਜਿਹੜੀ ਹੁੰਦੀ ਇੰਜੈਕਟ ਹੁੰਦੀ ਤੁਹਾਡੇ ਫੇਸ 'ਤੇ
ਉਹ ਕੋਈ ਬੋਟੌਕਸ ਕੋਈ ਫਿਲਰਸ ਨਹੀਂ ਹੈਗਾ ਉਹਨਾਂ ਤੁਹਾਡੇ ਕੋਲ ਲਿਪਸ ਨਹੀਂ ਵੱਡੇ ਹੁੰਦੇ ਕੋਈ ਚੀਕਸ ਨਹੀਂ ਵੱਡੇ ਹੁੰਦੇ ਇਟ ਜਸਟ ਗਿਵ ਯੂ ਨੈਚੁਰਲ ਗਲੋ ਉਹ ਤੁਹਾਡੇ ਕੋਈ ਲਾਗੇ ਛਾਗੇ ਕੋਈ ਕਰਦਾ ਤੁਸੀਂ ਗੂਗਲ ਕਰ ਸਕਦੇ ਹੋ ਵੀ ਕਰਾ ਸਕਦੇ ਸੋ ਦੈਟਸ ਕਾਲਡ ਬੂਸਟਰ ਇਜ਼ਨਟ ਇਟ ਯੈਸ ਕੈਨ ਬੂਸਟਰ ਸੋ ਅਗਰ ਤੁਸੀਂ ਹੈਲੋਨੋਰਿਕ ਐਸਿਡ ਜਿਹੜਾ ਹੈਗਾ ਉਹ ਨਹੀਂ ਯੂਜ਼ ਕਰਨਾ ਚਾਹੁੰਦੇ ਤੇ ਯੂ ਕੈਨ ਯੂਜ਼ ਮੇਕ ਸ਼ੋਰ ਐਕਟੀਵੇਟਰ ਦੀ ਮੈਨੂੰ ਹੁੰਦਾ ਆ ਮੈਂ ਘੱਟੇ ਐਡਵਰਟਾਈਜ਼ਮੈਂਟ ਕਰਦੀ ਹਾਂ ਕਈ ਵਾਰ ਆਪਾਂ ਰੋਂਗ ਪ੍ਰੋਡਕਟ ਲੈ ਕੇ ਕਾਫੀ ਕਹਿੰਦੇ ਅੱਖਾਂ ਦੇ ਲਾਗੇ ਯੂਜ਼ ਕਰ ਸਕਦੇ ਕਿ ਨਹੀਂ ਕਰ ਸਕਦੇ ਸੇਫ ਆ ਯੂਜ਼ ਕਰ ਸਕਦੇ ਹਾਂ ਬਟ ਉਹਨੂੰ ਰਾਈਟ ਤਰੀਕੇ ਨਾਲ ਸੇਫ ਕਰਨਾ ਬਹੁਤ ਇੰਪੋਰਟੈਂਟ ਆ ਔਰ ਆਸਕ ਅਗਰ ਤੁਹਾਨੂੰ ਨਹੀਂ ਪਤਾ ਤੇ ਤੁਸੀਂ ਪੁੱਛ ਸਕਦੇ ਹੋ ਜਿਹੜੇ ਬਿਊਟੀ ਪ੍ਰੋਡਕਟਸ ਪ੍ਰੋਵਾਈਡ ਕਰਦੇ ਆ ਜਾਂ ਫੇਕ ਪ੍ਰੋਡਕਟਸ ਤੋਂ ਪਰੇ ਰਹਿਣਾ ਆ ਮੇਕ ਸ਼ੋਰ ਇਟਸ ਲਾਈਕ ਸਟਿੱਕੀ ਹੋਵੇ ਜਿਹੜਾ ਓਰੀਜਨਲ ਪ੍ਰੋਡਕਟ ਆ ਨਾ ਉਹ ਥੋੜਾ ਕ੍ਰੀਮੀ ਟਾਈਪ ਹੁੰਦਾ ਸਟਿੱਕੀ ਹੁੰਦਾ ਆ ਕਿ ਜੇ ਹੁਣ ਕਈ ਕਲੀਅਰ ਪ੍ਰੋਡਕਟ 'ਚ ਵਾਈਟ ਮੈਲ ਵੀ ਜਾਵੇ ਆਪਾਂ ਕਹਿਣਾ ਰੀਅਲ ਆ ਆਪਾਂ ਪਤਾ ਲੱਗ ਜਾਂਦਾ ਉਹਦੀ ਪਾਣੀ ਵਰਗਾ ਹੁੰਦਾ ਜਿਹੜਾ ਫੇਕ ਪ੍ਰੋਡਕਟ ਹੁੰਦਾ ਜਿਹੜਾ ਅਸਲੀ ਐਸਿਡ ਆ ਥੋੜਾ ਕ੍ਰੀਮੀ ਟਾਈਪ ਲਿਕੁਇਡ ਹੁੰਦਾ ਥੋੜਾ ਸਟਿੱਕੀ ਹੁੰਦਾ ਯੂ ਫੀਲ ਸਟਿੱਕੀ ਔਨ ਯੂਰ ਫੇਸ ਸੋ ਲੈਟ ਇਟ ਗੋ ਫੁਲੀ ਡਰਾਈ ਬਿਫੋਰ ਯੂ ਲੌਕ ਇਟ ਓਕੇ ਚਲੋ ਅੱਜ ਤੇ ਇਹਨਾਂ ਨੇ ਸਾਨੂੰ ਇਹ ਵੀ ਦੱਸਤਾ ਵੀ ਰਾਈਟ ਕਿਹੜਾ ਹੈ ਜਿਹਦਾ ਕਿ ਸੋਨੇ ਦੀ ਪਰਖ ਜਿਹੜੀ ਹੈ ਜਿਹੜਾ ਹੁੰਦਾ ਸੁਨਿਆਰੇ ਨੂੰ ਹੁੰਦੀ ਹੈ ਉਸ ਤਰੀਕੇ ਨਾਲ ਕਿਸੇ ਦਿਨ ਫਿਰ ਬੋਟੌਕਸ ਦਾ ਫਿਲਰ ਦਾ ਰੱਖ ਲਵਾਂਗੇ ਡਿਪੈਂਡ ਕਰਦਾ ਹੁਣ ਸਾਰਿਆਂ ਦੀ ਅਫੋਰਡੈਂਸ ਕਿੰਨੀ ਆ ਹਨਾ ਤੇ ਉਹਦੇ ਵਿੱਚ ਬਹੁਤ ਕੁਝ ਆ ਜਾਂਦਾ ਆਪਾਂ ਹੱਥਾਂ ਤੇ ਵੀ ਇੰਜੈਕਸ਼ਨਸ ਲਵਾ ਸਕਦੇ ਹਾਂ ਬੋਡੀ ਤੇ ਇੰਨੇ ਕੁ ਟ੍ਰੀਟਮੈਂਟ ਆ ਗਏ ਆ ਯੂ ਕੈਨ ਯੂ ਲੁੱਕ ਯੂ ਕੈਨ ਬੀ ਯੰਗ ਫੋਰਐਵਰ ਵਾਓ ਬਟ ਨਿਊਟ੍ਰੀਸ਼ਨ ਜਿਹੜੀ ਹੈਗੀ ਆ ਉਹ ਫਿਰ ਵੀ ਜ਼ਰੂਰੀ ਹੈਗੀ ਆ ਟੂ ਕੀਪ ਇਟ ਅਪ ਜਿਹੜੀ ਸਾਡੇ ਸਟ੍ਰੈਸ ਲੈਵਲ ਆ ਉਹਨੂੰ ਘੱਟ ਰੱਖਣਾ ਐਂਡ ਨੋ ਮੈਟਰ ਅਸੀਂ ਜਿੰਨੇ ਮਰਜ਼ੀ ਪ੍ਰੋਡਕਟਸ ਯੂਜ਼ ਕਰੀਏ ਬਟ ਸਾਡੀ ਜਿਹੜੀ ਇਨਰ ਹੈਲਥ ਜੇ ਵਧੀਆ ਨਹੀਂ ਹੈ ਇਟਸ ਨੋਟ ਗਨ ਰੀਲੀ ਬੈਡ ਇੱਕ ਮੈਂ ਹੋਰ ਸਟ੍ਰੈਸ ਲੈਵਲ ਦਾ ਮੈਂ ਹੁਣ ਨਿੱਕੀ ਕਲੋ ਥੋੜਾ ਜਿਹਾ ਸੀ ਕੁਇਕਲੀ ਇੱਕ ਗੱਲ ਹੋਰ ਮੈਂਸ਼ਨ ਆਈ ਆਪਾਂ ਸੋਚਦੇ ਹਾਂ ਕਿ ਜਿਹੜਾ ਐਸਿਡ ਆ ਉਹਨੂੰ ਖੁੱਲ ਆਪਾਂ ਪੈਸੇ ਸਪੈਂਡ ਕੀਤੇ ਆਪਾਂ ਇਹਨੂੰ ਫਿਨਿਸ਼ ਕਰਨਾ ਆ ਠੀਕ ਹੈ ਸ਼ੈਲਫ ਲਾਈਫ ਦੱਸਿਆ ਹੋਣਾ ਆਫਟਰ ਓਪਨਿੰਗ 3 ਮਹੀਨੇ ਰੱਖ ਸਕਦੇ ਹਾਂ ਉਦੋਂ ਬਾਅਦ 'ਚ ਨਵਾਂ ਪ੍ਰੋਡਕਟ ਲੈਣਾ ਹੀ ਪੈਂਦਾ ਆ ਕਰਕੇ ਆਪਣੇ ਜਿਹੜੇ ਪੰਜਾਬੀ ਆ ਜਾਂ ਏਸ਼ੀਅਨ ਕਮਿਊਨਿਟੀ ਆ ਯੂਜ਼ ਸਾਲਾਂ ਲਈ ਪ੍ਰੋਡਕਟ ਯੂਜ਼ ਕਰੀ ਜਾਂਦੇ ਕਰੀ ਜਾਓ ਕੋਈ ਪ੍ਰੋਬਲਮ ਨਹੀਂ ਹੈਗੀ ਉਹ ਕੁਛ ਨਹੀਂ ਕਰਦਾ ਬਟ ਕੰਮ ਕਰਨਾ ਛੱਡ ਦਿੰਦਾ ਮੈਕਸੀਮਮ 2 ਮਹੀਨੇ ਤੋਂ ਬਾਅਦ ਇਟ ਵੁੱਡ ਨਾਟ ਗਿਵ ਯੂ ਦੈਟ ਪਲੰਪਿੰਗ ਲੁੱਕ ਸੋ ਯੂ ਹੈਵ ਟੂ ਬਾਏ ਸਮੋਲ ਜਿੰਨੀ ਛੋਟੀ ਬੋਟਲ ਹੋ ਸਕੇ ਘੱਟ ਖਰੀਦੋ ਛੇਤੀ ਫਿਨਿਸ਼ ਕਰੋ ਦੈਨ ਬਾਏ ਨਿਊ ਵਨ That's a good one. Offer because tena jao bhi 100 ml milda to free a 30% baddi bota chak lo. Because what we tend to do hunda sade I mean in not even being Asian sare appa sochde hain bhi chalo vaddi bottle hai sare kaam aa jayegi and we will use it for long term. ਬਟ ਜਿੱਦਾਂ ਨਿੱਕੀ ਨੇ ਮੈਂਸ਼ਨ ਕੀਤਾ ਫੋਰ ਫਿਊ ਮੰਥਸ ਹੀ ਇਹ ਯੂਜ਼ ਕਰ ਸਕਦੇ 2 ਮਹੀਨੇ ਤੋਂ ਬਾਅਦ ਇਹਦਾ ਅਸਰ ਘੱਟ ਜਾਂਦਾ ਹੈਗਾ ਉਹਦਾ ਬੋਟਲ 'ਤੇ ਲਿਖਿਆ 3 ਮੰਥਸ ਪਰ ਆਈ ਵੁੱਡ ਸੇ ਆਫਟਰ 2 ਮੰਥਸ ਉਹਦਾ ਇਫੈਕਟ ਘੱਟ ਜਾਂਦਾ ਕਰਕੇ ਆਪਾਂ ਰੋਜ਼ ਖੋਲਦੇ ਉਹਨੂੰ ਬੰਦ ਕਰਦੇ ਹਾਂ ਉਹਦਾ ਕਾਫੀ ਫਿਊਮਸ ਵਗੈਰਾ ਇਟ ਡਜ਼ ਮੇਕ ਅ ਡਿਫਰੈਂਟ ਏਅਰ ਕਮਿਟਮੈਂਟ ਕੁਝ ਇਦਾਂ ਹੁੰਦਾ ਨਿੱਕੀ ਕਿ ਉਹ ਏਅਰ ਕਰਕੇ ਹੋ ਜਾਂਦੀ ਹੈ ਹਾਂਜੀ ਬਿਕੋਜ਼ ਐਪ ਆਪ ਖੋਲਦੇ ਆ ਉਹਦਾ ਆਊਟ ਜਿਹੜੀ ਲਾਈਟ ਹੈ ਬਾਹਰ ਇਟਸ ਲਾਈਕ ਅ ਪਰਫਿਊਮ ਟਾਈਪ ਇਟਸ ਲਾਈਕ ਪਰਫਿਊਮ ਟਾਈਪ ਪਰਫਿਊਮ ਤਾਂ ਨਹੀਂ ਆਪਾਂ ਕਹਿ ਲਓ ਲਾਈਕ ਅਤਰ ਨਹੀਂ ਹੁੰਦੇ ਜਿਹੜੇ ਉਹ ਐਸ ਵੀ ਕਾਂਟ ਲੀਵ ਇਟ ਓਪਨ ਫॉर ਟੂ ਲੌਂਗ ਪਰ ਜਦ ਇੱਕ ਵਾਰੀ ਖੁੱਲ ਗਿਆ 2 ਮਹੀਨੇ ਮੈਕਸਿਮਮ ਗਿਵਸ ਯੂ ਗੁੱਡ ਰਿਜ਼ਲਟ ਸੋ ਜਿਆਦਾ ਗੁੱਡ ਰਿਜ਼ਲਟ ਲਈ ਫॉर ਸ਼ੋਰਟ ਲਾਈਫ ਹੁੰਦੀ ਹੈ ਉਹਨਾਂ ਦੀ ਬੇਸਿਕਲੀ ਯੂ ਕੈਨ ਯੂਜ਼ ਫॉर ਐਵਰ ਦੇ ਜਿੰਨਾ ਜਿੱਦਾਂ ਆਪਣਾ ਵਿਟਾਮਿਨ ਚ ਕਿਹਾ ਬ੍ਰੇਕ ਚਾਹੀਦੀ ਆ 3 ਮਹੀਨੇ ਬਾਅਦ ਜਿਹੜਾ ਕੋਈ ਵੀ ਐਸਿਡਸ ਆ ਫੇਸ ਪੀਲਰਸ ਆ ਇਹਨਾਂ ਚ ਆਪਾਂ ਨੂੰ ਕੋਈ ਬ੍ਰੇਕ ਨਹੀਂ ਚਾਹੀਦੀ ਹੁੰਦੀ ਜੇ ਤੁਸੀਂ ਸਹੀ ਤਰੀਕੇ ਨਾਲ ਯੂਜ਼ ਕਰ ਸਕਦੇ ਆ ਤੁਸੀਂ ਰੈਗੂਲਰ ਯੂਜ਼ ਕਰ ਸਕਦੇ ਆ ਸਿਰਫ ਜੇ ਤੁਹਾਡੇ ਕੋਈ ਕੈਂਸਰ ਦੀ ਪ੍ਰੋਬਲਮ ਹੈ ਜਾਂ ਕੁਝ ਦੈਨ ਯੂ ਕਾਂਟ ਯੂਜ਼ ਇਟ ਆਈ ਥਿੰਕ ਵੀ ਸ਼ੁਡ ਅਰੇਂਜ ਵਨ ਸੈਸ਼ਨ ਅਸੀਂ ਜ਼ਰੂਰ ਅਰੇਂਜ ਕਰਾਂਗੇ ਜਿੱਥੇ ਨਿੱਕੀ ਕੈਨ ਯੂ ਨੋ ਗਾਈਡ ਕਰਕੇ ਸਾਨੂੰ ਦੱਸ ਸਕਦੇ ਆ ਵੀ ਕਿਸ ਤਰੀਕੇ ਦੇ ਨਾਲ ਰਾਈਟ ਤਰੀਕੇ ਦੇ ਨਾਲ ਆਪਾਂ ਯੂਜ਼ ਕਰ ਸਕਦੇ ਆ ਇਸ ਇਨ ਨਿੱਕੀ ਦੈਟ ਵਿਲ ਬੀ ਬੈਟਰ ਬਿਕੋਜ਼ ਇਟ ਵਿਲ ਗੇ ਐਡਵਾਂਟੇਜ ਸਵੈਟ ਗੋਡ ਬਹੁਤ ਪੁੱਛਦੇ ਆ ਪਰ ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਤੁਸੀਂ ਵੀਡੀਓ ਬਣਾਓ ਜੇ ਹੋਰ ਇਟਸ ਜਸਟ ਲਾਈਕ ਨੈਵਰ ਗੈਟ ਟਾਈਮ ਟੂ ਡੂ ਥਿੰਗਸ ਲਾਈਕ ਦੈਟ ਹਨਾ ਜਿਹੜੇ ਹੁਣ ਰੋਜ਼ ਫੇਸ ਤੇ ਪਾ ਕੇ ਵੀਡੀਓ ਬਣਾਉਂਦੇ ਉਹਨਾਂ ਦਾ ਜੋਬ ਹੀ ਇਹ ਆ ਦੇ ਡੋਨਟ ਹੈਵ ਸੈਲੂਨਸ ਓ ਥਿੰਗਸ ਲਾਈਕ ਦੈਟ ਜਸਟ ਹੈਵ ਅ ਜੋਬ ਜਸਟ ਦੇ ਸੈਲ ਆਨਲਾਈਨ ਸਾਰਿਆਂ ਦੀ ਆਪਣੀ ਵੀ ਟ੍ਰਾਈ ਯੈ ਵਿਲ ਟ੍ਰਾਈ ਟੂ ਅਰੇਂਜ ਵਿਦ ਨਿੱਕੀ ਹਨਾ ਤਾਂ ਕਿ ਅੱਛੀ ਤਰ੍ਹਾਂ ਗਾਈਡਲਾਈਨਸ ਹੋਏ ਸਾਡੇ ਫੇਸ ਦੇ ਲਈ ਕਿ ਵੀ ਕਿਸ ਤਰੀਕੇ ਦੇ ਨਾਲ ਰਾਈਟ ਪ੍ਰੋਡਕਟਸ ਜਿਹੜੇ ਹੈਗੇ ਆ ਯੂਜ਼ ਹੋ ਸਕਦੇ ਆ ਫੋਰ ਕਮਿੰਗ ਸ਼ੋਜ਼ ਲਾਸਟਲੀ ਥੋੜ੍ਹਾ ਜਿਹਾ ਅਸੀਂ ਨਜ਼ਰ ਪਾਏ ਮੈਨੇਜ ਯੂਅਰ ਸਟ੍ਰੈਸ ਬਿਕੋਜ਼ ਨਿਊਟ੍ਰੀਸ਼ਨ ਐਂਡ ਆਪਾਂ ਸਟਾਰਟਿੰਗ 'ਚ ਜਿੱਦਾਂ ਗੱਲ ਕੀਤੀ ਸੀਗੀ ਨਿੱਕੀ ਵੀ ਸਟ੍ਰੈਸ ਜਿਹੜੀ ਹੈਗੀ ਆ ਉਹਦੇ ਨਾਲ ਸਾਡੇ ਨਿਊਟ੍ਰੀਸ਼ਨ ਤਾਂ ਵਰਕਆਊਟ ਹੋਣੇ ਨਹੀਂ ਹੈ ਤੁਸੀਂ ਕੀ ਕਹੋਗੇ ਵੀ ਸਰਟਨ ਟਿਪਸ ਜਿਹਦੇ ਨਾਲ ਸਟ੍ਰੈਸ ਤੋਂ ਅਸੀਂ ਰਿਲੀਫ ਹੋ ਸਕੀਏ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਆਪਣੇ ਨਾਲ ਹੋ ਰਿਹਾ ਆ ਹੁੰਦਾ ਆ ਉਹ ਆਪਾਂ ਆਪ ਹੀ ਕਰਦੇ ਹਾਂ ਕੋਈ ਬਾਹਲਾ ਨਹੀਂ ਕਰ ਰਿਹਾ ਸੋ ਪੁਆਇੰਟ ਫੜੋ ਪਹਿਲਾਂ ਸਟ੍ਰੈਸ ਹੋ ਕਰ ਹੀ ਰਹੀ ਆ ਰੀਜ਼ਨ ਕਿ ਆਪਾਂ ਕਿਤੇ ਵੀ ਜਾਣਾ ਹੈ ਇੱਕ ਸਟ੍ਰੈਸ ਦਾ ਸਭ ਤੋਂ ਵੱਡਾ ਪ੍ਰੋਬਲਮ ਇਹ ਹੈ ਆਪਾਂ ਟਾਈਮ ਨਾਲ ਨਹੀਂ ਕਿਤੇ ਪਹੁੰਚਣਾ ਹੁੰਦਾ ਹਮੇਸ਼ਾ ਵੀ ਓਵਰ ਗਿਵ ਯੂਰ ਸੈਲਫ ਟਾਈਮ ਹਨਾ ਗਿਵ ਯੂਰ ਸੈਲਫ ਟਾਈਮ ਜਿੱਦਾਂ ਹੁਣ ਤੁਸੀਂ ਫੋਨ ਕੀਤਾ ਮੈਂ ਕਿਹਾ ਸੀ ਕੀਪ ਤਾਂ ਹੋ ਵੀ ਸਕਦਾ ਇੱਕ ਆਪਣੇ ਨੂੰ ਉਸ ਕੰਡੀਸ਼ਨ ਨਹੀਂ ਲੈ ਕੇ ਜਾਣਾ ਕਿ ਬਸ ਅੱਜ ਮੇਰਾ ਐਂਡ ਆਫ ਦਾ ਸਟੋਰੀ ਆ ਕਈ ਵਾਰ ਆਪਾਂ ਕਿਤੇ ਲੇਟ ਹੋ ਹੁੰਦੇ ਵੀ ਆ ਇੱਕ ਬੰਦਾ ਲੇਟ ਹੋਣ ਵਾਲਾ ਹੈ ਨਹੀਂ ਜੇ ਕਿਤੇ ਲੇਟ ਹੋ ਵੀ ਜਾਵੇ ਜੇ ਮੈਂ ਕਿਤੇ ਲੇਟ ਹੋ ਵੀ ਜਾਵਾਂ ਆਈ ਡੂ ਨੋਟ ਸਟ੍ਰੈਸ ਮਾਈਸੈਲਫ ਉਹਨਾਂ ਵੀ ਤੁਹਾਡਾ
कोर्स लैवल काफ़ी हाई चल जाता, सो अपना ब्लड प्रैशर हाई हो जाता है। वी डोंट रियलाइज दीज थिंग्स, इट डज हैपन। सडन अपना कोई काम खराब हो गया या गड्डी कितने हिट हो गई है, सडन वी अपनी बॉडी से रिफ्लैक्शन होंगे आ, वो एक एक वीक दो दो वीक कई तो नहीं जाते ना, लोग स्ट्रैस ले लेंगे। सो स्ट्रैस तो फ्री रहना है, माइंड जिन्ना फ्री होगा कोई भी चीज़ आप करते हैं, कुछ पाठ भी आप सुनते हैं, इट वर्कस ऑन अस। सो स्लीप इज़ वेरी इंपोर्टेंट, टाइम ना उठो, टाइम ना पहुँचो, बी हैल्थी, सारा कुछ कम करूगा, प्रोमिस 100%। अपना इनर साफ होगा तो अपन बाली चीज़ा नाइस लगूंगी, अपना बाहला साफ होगा तो अपना इनर साफ होगा। अपन उठते हैं बैड भी गंदा आया, बैड भी नहीं बनाया, उदी सराहना भी उत्ते पिया जाके, हाउ वी कैन फील गुड। अपना बाला साफ होगा अपन अंदर फील गुड होना, अपना अंदर साफ होगा अपना बाला फील गुड होना। सो स्टार्ट फ्रॉम यू, योर होम एंड योर सराउंडिंग एंड व्हाट वी डूइंग टू अससेल्फ, व्हाटएवर वी हैपनिंग टू अस वी डूइंग इट, नोबडी एल्स। किसी न्याणे की नहीं फॉल्ट हैगी, किसी सियाने की नहीं फॉल्ट हैगी, कुत्ते की बिल्ली की किसी की फॉल्ट नहीं हैगी, की भी हो रहा है थोड़े नाल जां मेरे नाल की हो रहा, आप ही कर रहे हैं, आप अपने कहते मुसीबत आपे ही सद्दा दिंदे आ। सो कट दिओ थोड़ा जिहा, एक एक चीज़ होर ऐड कर देंगे असं ये कि स्मोकिंग एंड जी अल्कोहल हैगी प्लीज, स्मोकिंग जी है दैट्स तुहाडे स्किन वेरी बैड, की कर सकते हैं हुण, काफ़ी ई सिगरेट्स वगैरह आई हैं, बट ना करो स्मोकिंग, की इन्ने पैसे वेस्ट करते हैं, हैल्थ की क्यों अपने शरीर में इन्ना कष्ट दे रहे हैं बेचारे नूं, की उन्हें माड़ा किया है ना आके इस दुनिया के। सो प्लीज़ डोंट स्मोक, अपना हैल्थी रहो, चंगा खाओ पियो, अल्कोहल अनलिमिट च पियो, की भी खाना है लिमिट, हैव अ लिमिट। सो ये नाली दोस्तों साढ़ा अज का हेल्थ टॉक शो इतने समाप्त होता है। थैंक यू सो मच निक्की फॉर कमिंग टू काशी टीवी एंड गिविंग अस लवली एडवाइस ऑन न्यूट्रिशन एंड ब्यूटी। सो उम्मीद करती हूँ कि इस शो तो मैं भी बहुत कुछ सीखा, तुम भी बहुत कुछ सीखा होएगा, एंड इन्हों के सम टैक्नीक सम टिप्स असी जरूर अपना के अपनी हैल्थ न बैटर बनावे, एंड न्यूट्रिशन एंड ब्यूटी दोवें काउंट होंगे एज वी मैनशन। सो लिने तो इजाजत, मिलेंगे नैक्सट वीक किसी होर गैस के नाल, तद तक के लिए मैनू तो निकी दो इजाजत, जय गुरुदेव।